हम तनवंत पागठ सजनाए हर गुण गावह सहज सुभाए क्यों दादे का खोज ठक जाना तामीर मन पया निदाना रतन लाल जांका कछु न मोल परे भंडार अखूट अतोल खाव है खर्च रल मिल पाई तोट न आवे वध दो जाई कहो नानक जिस मस्तक लेख लखाए सो ईत खजाने लयार लाए तन तन श्री गुरु ग्रंथ साहिब महाराज जी दी पावन पवित्र हजूरी अंदर सुभाए मान गुरु प्यारी साध संगत जी सत्कार सहित गुरफते दी सांझ करो वाहे गुरु जी का खालसा वाहे गुरु जी की फतेह। आप जी नो भाई गुरनिशान सिंह जी सच्चे पातशाह दी सिफत सलाह अमृतमई बाणी दा कीर्तन सरवण करा रहे सन ते नाल ही उन्होंने दस्या कि अज दा विवान जो सवरावां दी जंग है ते वड्डे घल्लूघारे उन्हों समर्पित है। संगत जी आपां इस इतिहास दे नाल भी अपना मन जोड़ना गुरमत विचारां दी आरंभता तो पहला सारी संगत प्यार सत्कार नाल उचारण करो ताकि एकाग्रता बने ते जिस जगह तो दास आया है श्रोमणी गुरद्वारा प्रबंधक कमेटी तो सचखंड श्री हरिमंदर साहब तो आप जी देखते हो अमृत वेले जदों प्रकाश हुंदा ਇਹ ਧੁਨ ਹੁਕਮਨਾਮੇ ਤੋਂ ਪਹਿਲਾਂ ਸਾਰੀ ਸੰਗਤ ਪੜ੍ਹਦੀ ਹੈ। ਸਾਰਿਆਂ ਨੇ ਕਿਰਪਾ ਕਰਨੀ ਜੀ ਆਓ ਰਲ ਮਿਲ ਕੇ ਪੜ੍ਹਦੇ ਹਾਂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਸੰਗਤ ਜੀ ਮੈਂ ਆਪ ਜੀ ਨਾਲ ਜਿਹੜਾ ਮੰਗਲਾਚਰਨ ਸਾਂਝਾ ਕੀਤਾ ਉਹ ਇਹ ਸੀ ਕਿ ਪਿਓ ਦਾਦੀ ਕਾ ਖੋਲ ਡਿੱਠਾ ਖਜ਼ਾਨਾ ਤਾਂ ਮੇਰੀ ਮਨ ਭਇਆ ਨਿਧਾਨਾ। ਜਦੋਂ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲਿਆ ਫਿਰ ਪਤਾ ਲੱਗਾ ਕਿ ਕਿੰਨੇ ਇਹਦੇ ਵਿੱਚ ਰਤਨ ਨੇ, ਹੀਰੇ ਨੇ, ਜਵਾਹਰ ਨੇ, ਮੋਤੀ ਨੇ। ਇੱਕ ਇੱਕ ਬਾਣੀ ਦਾ ਸ਼ਬਦ ਹੀਰਾ ਹੈ, ਮੋਤੀ ਹੈ, ਜਵਾਹਰ ਹੈ। ਆਪਾਂ ਰੋਜ਼ ਪੜ੍ਹਦੇ ਹਾਂ ਜੀ ਕਿ ਮਤ ਵਿੱਚ ਰਤਨ ਜਵਾਹਰ ਮਾਨਕ ਜੇ ਇੱਕ ਗੁਰ ਕੀ ਸਿੱਖ ਸੁਣੀ। ਗੁਰੂ ਦੀ ਇੱਕ ਸਿੱਖਿਆ ਮਤ ਵਿੱਚ ਰਤਨ ਪੈਦਾ ਕਰ ਦਿੰਦੀ ਹੈ, ਜਵਾਹਰ ਪੈਦਾ ਕਰ ਦਿੰਦੀ ਹੈ, ਮੋਤੀ ਪੈਦਾ ਕਰ ਦਿੰਦੀ ਹੈ। ਸਾਧ ਸੰਗਤ ਜੀ ਜਦੋਂ ਆਪਾਂ ਗੁਰੂ ਗ੍ਰੰਥ ਸਾਹਿਬ ਜੀ ਦੇ ਖਜ਼ਾਨੇ ਨੂੰ ਖੋਲਦੇ ਹਾਂ ਫਿਰ ਪਤਾ ਲੱਗਦਾ ਹੈ ਕਿ ਪਿਓ ਦਾਦੇ ਦੇ ਇਸ ਖਜ਼ਾਨੇ ਵਿੱਚ ਕਿੰਨੇ ਭੰਡਾਰ ਭਰੇ ਪਏ ਨੇ।
मथा ते आपां रोज ही टेकदे आं, टेकना भी चाहीदा, सत्कार करना भी चाहीदा। पर वेखो जिस बच्चे नूं पता कि मेरे पिता ने मेरे लिए इन्नी जमीन बनाई, इन्नी जायदाद बनाई, इन्ना बैंक बैलेंस बनाया, वह बच्चा अपने पिता दे वधेरे माण करदा। गुरु अर्जन देव महाराज जी कहन लगे, जदों मैं प्यो दादे दे खजाने नूं खोलिया, गुरु नानक साहब की बाणी पढ़ी, गुरु अंगद साहब, गुरु अमरदास, गुरु रामदास, गुरु अर्जन देव, कहिंदे जदों मैं प्यो दादे दे इस खजाने नूं खोलिया, फिर पता लग्या कि भरे भंडार अखूट अतोल, ये ते भंडारे भरे पए ने। सतगुरु जी कहिंदे, खाव है खर्चे रल मिल भाई, टोट ना आवै वध दो जाई। इहदे विच कोई टोटा आउण वाला नहीं, एडा वड्डा खजाना। साध संगत जिहड़ा भी कोई खजाने नूं खोलदा, चाहे वह गुरबाणी का खजाना, चाहे इतिहास का। अज दो इतिहास के पन्ने भी आपां खोलणे आ। थोड़ा समा पहला गुरबाणी की खो विचार साध संगत, सानू माण होना चाहीदा कि असी गुरु नानक दे घर दे विच पैदा होए हाँ, सिख धर्म विच पैदा होए हाँ। क्यों? क्योंकि जिस तरह का साढ़े कोल खजाना है, दुनिया के किसी धर्म के कोल नहीं है। वो तुसी पुछ सकते, ज्ञानी जी किवें, अज एतवार है, एतवार नूं सारे थावां ते छुट्टी हुंदी आ, स्कूल बंद, कॉलेज बंद, बैंकां बंद। जे पुछिया जावे एतवार नूं ही क्यों बंद करदे आ, इहदा जवाब मिलदा है बाइबल विचों। बाइबल कहिंदी है ईसाई धर्म दी पवित्र पुस्तक कि परमात्मा ने छिआं दिनां विच धरती बनाई। एक दिन उन्हें सूरज पैदा किया, दूजे दिन चंद्रमा, तारे, तीजे दिन पानी, चौथे दिन मछियां, ते छे दिन परमात्मा बनाउंदा गया बनाउंदा गया, सतवें दिन परमात्मा थक गया। ऐतवार नूं परमात्मा थक गया सी, उन्हें आराम किया सी, ऐ मनुख तू भी कोई काम नहीं करना, की करना है, छुट्टी करनी है। बाइबल दे विच लिखिया कि परमात्मा ने छिआं दिनां विच धरती बनाई, सतवें दिन परमात्मा थक गया। अगे चलिए जी, इस्लाम धर्म कहिंदा है कि अल्लाह ने कहा कुन, बस कहन दी देर सी, आ सारा कुछ बन गया। कुन दा अर्थ हुंदा है हो जा, बन जा, बस कहन दी देर सी, सारा कुछ बन गया। संगत जी सुनियो, साडा गवांडी धर्म हिंदू धर्म वो कहिंदा कि ये धरती ये प्लैनेट किवें बनिया, वो कहिंदे ने कि परमात्मा ने अपने कन्न विच्चों मैल कढ़ी, ओनू पानी ते रख दिता ते साडी धरती बन गई। क्योंकि परमात्मा बहुत वड्डा है, उहदे फिर कन्नां विच मैल भी ज्यादा फसदी होएगी जी, तां ही एड्डी वड्डी धरती बन गई है। उहनां दे कहण मुताबक कि परमात्मा ने अपने कन्न विच्चों मैल कढ़ी, ओनू पानी ते रख दिता ते साडी धरती बन गई। दूजी वह गल करते ने, दूजे कन्न विचों मैल कढ़ी, उतों दो राक्षस पैदा होए, एक माधव एक कीटव, उन्हां विच लड़ाई हो गई, आ सिर दे खप्पर फाट गए, जिहड़ी मिज निकली उतों ये धरती बनी। साध संगत माण करो, विज्ञान का समा आया, अज बच्चे साढ़े साइंस पढ़ते आ, विज्ञान पढ़ते आ, उन्होंने दस दिता कि ना तो धरती छिआं दिनां विच बनी आ, ना ये धरती कुन कहन ना बनी आ, ना ये धरती कन्न विचों मैल कढ़न ना बनी आ। तुहाडे विच कोई बच्ची जां बच्चा बैठा होवे जिहड़ा दसे कि आ जिहड़ी साइंस है, विज्ञान है, ये की कहिंदी है कि साडी धरती किवें बनी, जे किसे बच्चे नूं पता होवे ते प्लीज वह दसण दी कृपालता करे। साइंस कहिंदी है जी, विज्ञान की थ्योरी है बिग बैंग थ्योरी। की है जी? बिग बैंग थ्योरी।
ਉਹਨਾਂ ਦਾ ਕਹਿਣਾ ਹੈ ਕਿ ਇੱਥੇ ਇੱਕ ਗੈਸਾਂ ਦਾ ਗੋਲਾ ਸੀ, ਉਹ ਗੈਸਾਂ ਦਾ ਗੋਲਾ ਫਟ ਗਿਆ। ਫਟਣ ਦੇ ਨਾਲ ਹਾਈਡਰੋਜਨ ਤੇ ਆਕਸੀਜਨ ਗੈਸਾਂ ਪੈਦਾ ਹੋਈਆਂ। ਹਾਈਡਰੋਜਨ ਤੇ ਆਕਸੀਜਨ ਦੇ ਮਿਲਾਵਟ ਤੋਂ ਪਾਣੀ ਬਣਿਆ, ਪਾਣੀ ਤੋਂ ਜੀਵ ਜੰਤੂ ਬਣੇ, ਤੇ ਇਹ ਸਾਰਾ ਕੁਝ ਜੋ ਅਸੀਂ ਦੇਖ ਰਹੇ ਹਾਂ ਇਹ ਬਣ ਗਿਆ। ਸਾ ਸੰਗਤ ਮਾਣ ਕਰੀਏ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੇ, ਜੋ ਗੱਲ ਅੱਜ ਸਾਇੰਸ ਨੇ ਦੱਸੀ ਹੈ ਧੰਨ ਗੁਰੂ ਨਾਨਕ ਸਾਹਿਬ ਜੀ ਬਾਣੀ ਵਿੱਚ 550 ਸਾਲ ਪਹਿਲਾਂ ਦੇ ਦੱਸਦੇ ਆ ਰਹੇ ਆ। ਕਿੰਨੇ ਸੌ ਸਾਲ? 550 ਸਾਲ ਪਹਿਲਾਂ। ਕਿੱਥੇ ਦੱਸਿਆ? ਸ੍ਰੀ ਰਾਗ ਮਹੱਲਾ ਪਹਿਲਾ। ਸ੍ਰੀ ਰਾਗ ਦੇ ਵਿੱਚ ਪਹਿਲੇ ਪਾਤਸ਼ਾਹ ਦੀ ਬਾਣੀ, ਜਿੱਥੋਂ ਸ੍ਰੀ ਰਾਗ ਆਰੰਭ ਹੁੰਦਾ, ਪਹਿਲਾ ਰਾਗ। ਅੱਜ ਵਿਗਿਆਨਕਾਂ ਦੇ ਕੋਲ ਸੰਗਤ ਜੀ ਕੋਈ ਜਵਾਬ ਨਹੀਂ ਹੈਗਾ ਕਿ ਗੈਸਾਂ ਦਾ ਗੋਲਾ ਕਿੱਥੋਂ ਆਇਆ। ਗੁਰੂ ਨਾਨਕ ਸਾਹਿਬ ਜੀ ਨੇ ਬਾਣੀ ਵਿੱਚ ਉਹਦਾ ਵੀ ਜਵਾਬ ਦਿੱਤਾ। ਆ ਸੁਣੋ ਜੀ ਬਚਨ ਬਾਣੀ ਦੇ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਸੱਚੇ ਤੇ ਪਵਨਾ ਭਇਆ। ਸੱਚੇ ਪ੍ਰਭੂ ਤੋਂ ਗੈਸਾਂ ਪੈਦਾ ਹੋਈਆਂ। ਪਵਨ ਤੇ ਜਲ ਹੋਏ, ਗੈਸਾਂ ਤੋਂ ਜਲ ਬਣਿਆ। ਜਲ ਤੇ ਤ੍ਰੇ ਭਵਨ ਸਾਜਿਆ। ਜਲ ਤੋਂ ਪਰਮਾਤਮਾ ਨੇ ਤਿੰਨੇ ਭਵਨ ਰੱਜ ਦਿੱਤੇ। ਘੱਟ ਘੱਟ ਜੋਤ ਸਮੋਏ, ਹਰੇਕ ਵਿੱਚ ਆਪਣੀ ਜੋਤ ਟਿਕਾਈ ਹੈ। ਆਪਾਂ ਰੋਜ਼ ਪੜ੍ਹਦੇ ਹਾਂ, ਸਭ ਮੈਂ ਜੋਤ, ਜੋਤ ਹੈ ਸੋਏ ਕਿਸਕੈ ਚਾਨਣ। ਸਭ ਮੈਂ ਚਾਨਣ ਹੋਏ, ਗੁਰ ਸਾਖੀ ਜੋਤ ਪ੍ਰਗਟ ਹੋਏ। ਸਾਧ ਸੰਗਤ, ਵਿਗਿਆਨ ਦੇ ਕੋਲ ਜਵਾਬ ਨਹੀਂ ਸੀ ਗੈਸਾਂ ਦਾ ਗੋਲਾ ਕਿੱਥੋਂ ਆਇਆ। ਗੁਰੂ ਗ੍ਰੰਥ ਸਾਹਿਬ ਜੀ ਨੇ ਉਹ ਵੀ ਜਵਾਬ ਦਿੱਤਾ ਕਿ ਸਾਚੇ ਤੇ ਪਵਣਾ ਭਇਆ, ਪਵਣੇ ਤੇ ਜਲ ਹੋਏ। ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੀ ਬਾਣੀ ਨੂੰ ਪੜ੍ਹਦੇ ਹਾਂ, ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਨੂੰ ਪੜ੍ਹਦੇ ਹਾਂ, ਫਿਰ ਨਮਸਕਾਰ ਹੁੰਦੀ ਹੈ। ਗੁਰਬਾਣੀ ਦਾ ਪੱਖ ਲੈ ਲਓ, ਇਤਿਹਾਸ ਦਾ ਪੱਖ ਲੈ ਲਓ, ਇੰਨੇ ਅਸੀਂ ਅਮੀਰ ਹਾਂ ਪਰ ਦੱਸ ਨਹੀਂ ਸਕੇ ਕਿਸੇ ਨੂੰ ਜੀ ਕਿੰਨੇ ਅਮੀਰ ਹਾਂ। ਆ ਸੁਣੋ, ਛੋਟੇ ਹੁੰਦਿਆਂ ਸੁਣਦੇ ਆਏ, ਸ਼ਾਇਦ ਤੁਸੀਂ ਵੀ ਸੁਣਿਆ ਹੋਣਾ ਕਿ ਜਿਹੜੀ ਧਰਤੀ ਤੇ ਅਸੀਂ ਬੈਠੇ ਹਾਂ ਇਹਨੂੰ ਬਲਦ ਨੇ ਆਪਣੇ ਸਿੰਘਾਂ ਤੇ ਚੁੱਕਿਆ ਹੋਇਆ ਹੈ। ਦਾਦਾ ਜੀ ਨੇ ਮੈਨੂੰ ਸਾਖੀ ਸੁਣਾਉਣੀ, ਮੈਂ ਸੁਣਨੀ। ਉਹਨਾਂ ਨੇ ਕਹਿਣਾ ਕਿ ਜਦੋਂ ਸਿੰਘ ਬਲਦ ਇੱਕ ਤੋਂ ਲਾ ਕੇ ਦੂਸਰੇ ਦੇ ਕਰਦਾ ਤੇ ਧਰਤੀ ਕੰਬ ਜਾਂਦੀ ਹੈ, ਇਹ ਚ ਭੁਚਾਲ ਆ ਜਾਂਦਾ। ਜਦੋਂ ਹੁਣ ਵੱਡੇ ਹੋਏ, ਗੁਰਬਾਣੀ ਦੀ ਸਟੱਡੀ ਕੀਤੀ, ਗੁਰਬਾਣੀ ਨੂੰ ਵਿਚਾਰਿਆ, ਫਿਰ ਪਤਾ ਲੱਗਿਆ ਕਿ ਨਹੀਂ, ਸਾਡੀ ਧਰਤੀ ਕਿਸੇ ਬਲਦ ਨੇ ਨਹੀਂ ਚੁੱਕੀ ਹੋਈ। ਫਿਰ ਪਤਾ ਲੱਗਿਆ ਕਿ ਗੁਰੂ ਨਾਨਕ ਸਾਹਿਬ ਜੀ 550 ਸਾਲ ਪਹਿਲਾਂ ਦੇ ਸਮਝਾਉਂਦੇ ਆ ਰਹੇ ਨੇ ਕਿ ਉਹ ਬਲਦ ਕਿਹੜਾ ਹੈ ਜਿਹਨੇ ਧਰਤੀ ਨੂੰ ਚੁੱਕਿਆ ਹੈ। ਰੋਜ਼ ਪੜ੍ਹਦੇ ਹਾਂ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਸੰਗਤ ਜੀ ਸੁਣੋ, ਧੌਲ ਕਿਹਨੂੰ ਕਹਿੰਦੇ ਆ ਜੀ? ਬਲਦ ਨੂੰ। ਪੰਜਾਬੀ ਵਿੱਚ ਆਪਾਂ ਬਲਦ ਕਹਿੰਦੇ ਹਾਂ, ਹਿੰਦੀ ਵਾਲੇ ਵੀਰ ਬੈਲ ਕਹਿੰਦੇ, ਅੰਗਰੇਜ਼ੀ ਵਾਲੇ ਔਕਸ ਕਹਿ ਦਿੰਦੇ ਆ। ਸੰਸਕ੍ਰਿਤ ਭਾਸ਼ਾ ਦਾ ਸ਼ਬਦ ਹੈ ਧੌਲ, ਜਿਹਦਾ ਮਤਲਬ ਹੈ ਬਲਦ। ਉਹ ਬਲਦ ਕਿਹੜਾ? ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜਿਹਨੇ ਧਰਤੀ ਚੁੱਕੀ ਹੈ ਉਹ ਬਲਦ ਹੈ ਧਰਮ। ਆਪੜੋ ਜੀ ਧਿਆਨ ਨਾਲ, ਧੌਲ ਧਰਮ ਦਇਆ ਕਾ ਪੂਤ, ਸੰਤੋਖ ਥਾਪ ਰੱਖਿਆ ਜਿਨ ਸੂਤ। ਉਹ ਧੌਲਾ ਬਲਦ, ਚਿੱਟਾ ਬਲਦ ਕਿਹੜਾ ਹੈ? ਧਰਮ ਹੈ। ਮੈਂ ਕੀ ਬੋਲਿਆ ਜੀ? ਧਰਮ। ਅੱਜ ਬੱਚਿਆਂ ਨੂੰ ਪੜ੍ਹੋ, ਜਿਹੜੇ ਸਾਇੰਸ ਪੜ੍ਹਦੇ ਆ ਉਹਨਾਂ ਨੂੰ ਪੁੱਛੋ ਸਾਡੀ ਧਰਤੀ ਬ੍ਰਹਿਮੰਡ ਵਿੱਚ ਕਿਵੇਂ ਟਿਕੀ ਆ, ਤੇ ਸਾਇੰਸਦਾਨ ਕਹਿੰਦੇ ਆ ਗ੍ਰੈਵਿਟੀ। ਕੀ ਕਹਿੰਦੇ ਆ ਜੀ? ਗ੍ਰੈਵਿਟੀ, ਗੁਰੂਤਾਕਰਸ਼ਨ। ਗੁਰੂ ਨਾਨਕ ਸਾਹਿਬ ਨੇ ਉਹਦੇ ਲਈ ਸ਼ਬਦ ਵਰਤਿਆ ਧਰਮ। ਮਤਲਬ ਇਹ ਕੀ ਆ, ਚਾਹੇ ਧਰਮ ਕਹਿ ਲਓ ਚਾਹੇ ਗੁਰੂਤਾਕਰਸ਼ਨ ਕਹਿ ਲਓ,
ਇੱਥੇ ਧਰਮ ਦਾ ਅਰਥ ਇਹ ਨਹੀਂ ਆ ਕਿ ਸਿੱਖ ਧਰਮ, ਬੁੱਧ ਧਰਮ, ਜੈਨ ਧਰਮ। ਇੱਥੇ ਆ ਧਰਮ ਦਾ ਅਰਥ ਪਰਮਾਤਮਾ ਦੇ ਬਣਾਏ ਹੋਏ ਨਿਜ਼ਮ, ਜਿਹਨੂੰ ਕਹਿ ਦਿੱਤਾ ਸਾਇੰਸ ਨੇ ਗ੍ਰੈਵਿਟੀ। ਸੰਗਤ ਜੀ ਸੁਣੋ ਗੁਰੂ ਸਾਹਿਬ ਦੀ ਵਿਚਾਰ, ਧੌਲ ਧਰਮ ਦਇਆ ਕਾ ਪੂਤ ਸੰਤੋਖ ਥਾਪ ਰੱਖਿਆ ਜਿਨ ਸੂਤ, ਜੇ ਕੋ ਬੁੱਝੈ ਹੋਵੈ ਸਚਿਆਰ ਧਵਲੇ ਉੱਪਰ ਕੀਤਾ ਭਾਰ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜੇਕਰ ਕੋਈ ਇਸ ਗੱਲ ਤੇ ਵਿਚਾਰ ਕਰੇ ਕਿ ਇੱਕ ਬਲਦ ਆਪਣੇ ਸਿੰਘਾਂ ਤੇ ਕਿੰਨਾ ਕੁ ਭਾਰ ਚੁੱਕ ਲਵੇਗਾ, ਇੱਕ ਟਨ ਚੁੱਕ ਲਵੇਗਾ, ਦੋ ਟਨ, ਹਜ਼ਾਰ ਟਨ, ਖਰਬ ਟਨ, ਇਸ ਧਰਤੀ ਦਾ ਕਿੰਨਾ ਭਾਰ ਹੋਵੇਗਾ ਜੀ। ਇਸ ਵੇਲੇ ਸਾਡੀ ਇਸ ਧਰਤੀ ਤੇ 196 ਦੇਸ਼ ਵਸੇ ਹੋਏ ਆ। ਕਿੰਨੇ ਜੀ? 196। ਫਿਰ ਪਹਾੜ ਨੇ, ਫਿਰ ਮਨੁੱਖ ਨੇ, ਪਸ਼ੂ ਨੇ, ਪੰਛੀ ਨੇ, ਦਰਖਤ ਨੇ। ਕੀ ਇੰਨਾ ਭਾਰ ਇੱਕ ਬਲਦ ਆਪਣੇ ਸਿੰਘਾਂ ਤੇ ਚੁੱਕ ਸਕਦਾ ਜੀ? ਨਹੀਂ ਚੁੱਕ ਸਕਦਾ। ਇਹੀ ਗੱਲ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਜੇ ਕੋ ਬੁੱਝੈ ਹੋਵੈ ਸਚਿਆਰ ਧਵਲੇ ਉੱਪਰ ਕੀਤਾ ਭਾਰ। ਜੇਕਰ ਕੋਈ ਇਸ ਗੱਲ ਨੂੰ ਬੁੱਝੇ, ਉਹਨੂੰ ਆਪਾਂ ਸਚਿਆਰ ਕਵਾਂਗੇ, ਸਿਆਣਾ ਕਵਾਂਗੇ। ਕਿਹੜੀ ਗੱਲ ਬੁੱਝੇ ਕਿ ਇੱਕ ਧਵਲ, ਇੱਕ ਬਲਦ ਆਪਣੇ ਤੇ ਕਿੰਨਾ ਕੁ ਭਾਰ ਚੁੱਕ ਲਵੇਗਾ? ਗੁਰੂ ਨਾਨਕ ਸਾਹਿਬ ਦੇ ਸਮਝਾਉਣ ਦਾ ਢੰਗ ਕਿੰਨਾ ਵਧੀਆ। ਜਦੋਂ ਆਪਾਂ ਵੀ ਪੜ੍ਹ ਕੇ ਆਏ ਹਾਂ ਤੇ ਮੈਥ ਵਿੱਚ ਇੱਕ ਫਾਰਮੂਲਾ ਲਾਇਆ ਜਾਂਦਾ ਸੀ, ਜਦੋਂ ਕੋਈ ਹੱਲ ਨਾ ਹੋਵੇ ਨਾ, ਉਦੋਂ ਕਹਿੰਦੇ ਸਨ ਮੰਨ ਲਵੋ, ਫਾਰਮੂਲਾ ਲਾਉਂਦੇ ਸੀ ਮੰਨ ਲਵੋ। ਗੁਰੂ ਸਾਹਿਬ ਜੀ ਕਹਿੰਦੇ ਕਿ ਸੁਣਦੇ ਆ, ਮੰਨਦੇ ਆ ਤੁਹਾਡੀ ਗੱਲ ਨਾਲ, ਚਲੋ ਸਹਿਮਤ ਵੀ ਹੋ ਜਾਈਏ। ਤੁਸੀਂ ਕਹਿੰਦੇ ਹੋ ਧਰਤੀ ਬਲਦ ਨੂੰ ਚੁੱਕ ਲਈ ਆ, ਮੰਨ ਲੈਂਦੇ ਆ ਕਿ ਧਰਤੀ ਬਲਦ ਨੇ ਚੁੱਕ ਲਈ ਆ, ਇਹ ਧਰਤੀ ਹੈ, ਬਲਦ ਨੇ ਆਪਣੇ ਸਿੰਘਾਂ ਤੇ ਚੁੱਕ ਲਿਆ। ਪਰ ਜਿਸ ਬਲਦ ਨੇ ਧਰਤੀ ਚੁੱਕੀ ਹੈ ਸਿੰਘਾਂ ਤੇ, ਉਹਨੂੰ ਫਿਰ ਥੱਲੇ ਖਲੋਣ ਲਈ ਇੱਕ ਧਰਤੀ ਹੋਰ ਚਾਹੀਦੀ ਹੈ ਜਿੱਥੇ ਉਹ ਖਲੋਤਾ ਹੈ। ਹਾਂਜੀ, ਉਹਦੇ ਥੱਲੇ ਫਿਰ ਇੱਕ ਬਲਦ ਹੋਰ ਚਾਹੀਦਾ, ਫਿਰ ਉਹਦੇ ਥੱਲੇ ਧਰਤੀ ਹੋਰ ਚਾਹੀਦੀ, ਫਿਰ ਉਹਦੇ ਥੱਲੇ ਬਲਦ ਹੋਰ, ਧਰਤੀ ਹੋਰ, ਅੰਤ ਕਿੱਥੇ ਕਰਾਂਗੇ? ਰੋਜ਼ ਪੜ੍ਹਦੇ ਆ ਜੀ, ਧਰਤੀ ਹੋਰ ਪਰੇ ਹੋਰ ਹੋਰ ਤਿਸਤੇ ਭਾਰ ਤਲੈ ਕਮਣ ਜੋਰ। ਆਓ ਰਲ ਕੇ ਸਾਰੇ ਪੜ੍ਹ ਲੈਂਦੇ ਆ ਇਹ ਪੌੜੀ, ਤਾਂ ਕਿ ਸਾਨੂੰ ਗੁਰੂ ਨਾਨਕ ਸਾਹਿਬ ਦੇ ਉਹਨਾਂ ਮਹਾਂਵਾਕਾਂ ਦੀ ਸਮਝ ਪਵੇ। ਅਰਮਤਾ ਤੋਂ ਸਾਰੇ ਕਰਿਓ ਕਿਰਪਾ ਜੀ। ਧੌਲ ਧਰਮ ਸੰਤੋਖ ਥਾਪ ਜੇ ਕੋ ਬੁੱਝੈ ਧਵਲੇ ਉੱਪਰ ਧਰਤੀ ਹੋਰ ਤਿਸਤੇ ਭਾਰ ਜੀ ਜਾਤ ਸਭਨਾ ਲਿਖਿਆ ਇਹ ਲੇਖਾ ਲੇਖਾ ਲਿਖਿਆ ਕੀਤਾ ਤਾਣ ਕੀਤੀ ਦਾਤ ਕੀਤਾ ਪਸਾਓ ਤਿਸਤੇ ਹੋਏ ਕੁਦਰਤ ਕਵਨ ਵਾਰਿਆ ਨਾ ਜਾਵਾ ਜੋ ਤੁਧ ਭਾਵੈ ਤੂੰ ਸਦਾ ਸਲਾਮਤ। ਕੁਦਰਤ ਕਵਨ, ਮੇਰੀ ਕੀ ਤਾਕਤ ਹੈ ਕਿ ਮੈਂ ਕੋਈ ਵਿਚਾਰ ਕਰ ਸਕਾਂ? ਕੁਦਰਤ ਕਵਨ ਕਹਾ ਵਿਚਾਰ ਵਾਰਿਆ ਨਾ ਜਾਵਾ ਇੱਕ ਵਾਰ। ਸਤਸੰਗਤ, ਕੋਈ ਵਿਦਵਾਨ ਜਦੋਂ ਪਿਓ ਦਾਦੇ ਦੇ ਖਜ਼ਾਨੇ ਨੂੰ ਖੋਲਦਾ, ਉਹ ਕਹਿੰਦਾ ਕਿ ਇਸ ਤਰ੍ਹਾਂ ਦਾ ਗੁਰਬਾਣੀ ਦਾ ਖਜ਼ਾਨਾ ਕਿਤੇ ਹੋਰ ਨਹੀਂ ਤੱਕਿਆ, ਨਹੀਂ ਵੇਖਿਆ। ਪਾਕਿਸਤਾਨ ਜਨਮ ਸਥਾਨ ਜਿੱਥੇ ਗੁਰੂ ਨਾਨਕ ਸਾਹਿਬ ਦਾ ਪ੍ਰਕਾਸ਼ ਹੋਇਆ, ਦਾਸ ਕਥਾ ਕਰ ਰਿਹਾ ਸੀ ਗੁਰਪੁਰਬ ਗੁਰੂ ਨਾਨਕ ਸਾਹਿਬ ਜੀ ਦੇ, ਕੁਝ ਸਿੰਧੀ ਵੀਰ ਆਏ ਕਥਾ ਤੋਂ ਬਾਅਦ ਆ ਕੇ ਕਹਿੰਦੇ ਗਿਆਨੀ ਜੀ, ਤੁਸੀਂ ਜੋ ਅੱਜ ਵਿਚਾਰ ਇੱਥੇ ਦੱਸੀ ਹੈ ਬਿਲਕੁਲ ਸੱਚ ਹੈ, ਪਰ ਤੁਸੀਂ ਪਾਕਿਸਤਾਨ ਦੇ ਵਿੱਚ ਘੱਟੋ ਘੱਟ ਇਹ ਵਿਚਾਰ ਨਾ ਦੱਸਿਆ ਕਰੋ, ਇਹ ਬੜਾ ਕੱਟੜ ਦੇਸ਼ ਹੈ, ਤੁਹਾਨੂੰ ਬੜੀਆਂ ਸਮੱਸਿਆ ਆਉਣਗੀਆਂ ਵੀਜ਼ੇ ਦੀਆਂ, ਅਗਾਂਹ ਤੋਂ ਤੁਸੀਂ ਪਾਕਿਸਤਾਨ ਨਹੀਂ ਆ ਸਕਦੇ।
सत्संगत मैं उथे विचार कर रहा सी गुरु नानक साहब जी दे पावन शब्द दे कि मुसलमान वीर मानते आ कि सत धरतियां हेठां नूं होर ने जिहो जी आ धरती आ ते सत आकाश उपर नूं होर ने ते अल्लाह ताला किथे रहिंदा सतवें आसमान ते किथे रहिंदा जी सतवें आसमान ते कौन मानते आ मुसलमान हुण गुरु नानक साहब जी वर्गा निरभउ आदमी निडर आदमी महापुरख शख्सियत रब दा रूप ओही ये गल कह सकदे आ उन्हां देशां विच जाके मक्के अंदर मदीने अंदर बसरे विच बगदाद विच जिथे सारे ही मुसलमान आ उन्हां देशां विच जाके समझाया कि पातालां पाताल लख आगासां आगास। संगत जी एकाग्रता दिओ मैं थोड़ी जी डूंघी विचार करन लग्गिआं ताकि गल समझ आवे। गुरु नानक देव जी ने नहीं कहा जे लखां पताल ने लखां वास ने। तुसी हुण हैरान होवोगे कि ज्ञानी जी असी बचपन तो जपजी साहब पढ़दे आए हां। हां जी ते जपजी साहब विच ही लिखिआ कि लखां पताल ने लखां वास ने। फिर तुसी किवें कहंदे हो कि गुरु नानक साहब ने नहीं कहा। सात संगत जी सुनो कौन कहंदे आ लखां पताल ने लखां रास ने। पहला पंक्तियां नूं आपां ध्यान नाल विचार लईए। पातालां पाताल लख आगासां आगास ओड़क ओड़क भाल थके वेद कहण इक वात। ये गल वेद कहंदे आ कि लखां पताल ने लखां आगास ने। कौन कहंदे आ जी वेद। हुण वेद किन्ने होए ने? ये चार ने ऋग्वेद यजुर्वेद सामवेद अथर्ववेद। इन्हां च लिखिआ कि लखां पताल ने लखां आगास ने। हो सकदा मैनूं ना समझाउंदी जदों गुरु नानक देव यूनिवर्सिटी एम ए तो मैं धर्म अध्ययन रिलीजियस स्टडी की एम ए कीती उहदे विच ऋग्वेद पढ़ाया गया। जदों ऋग्वेद पढ़िया उस लिखिया सी जी लख पताल लख आगास नेस्ती नेस्ती एवें लिखिया सी। जदों मैं पढ़िया मेरा सिर गुरु नानक साहब जी अगे झुक गया शरदा नाल सत्कार नाल रिस्पैक्ट नाल। सच्चे पातशाह तुसी किन्नी को स्टडी कीती होवेगी तुसी किन्ना को अध्ययन कीता होवेगा। मैं इत्थे रुकना चाहुंदा गुरमुखो सुनियो भैणों तुसी भी सुनियो। अज मैनूं स्टेज तो बोलदिआं ना शर्म आउंदी आ। आ तुहाडे लागे देखण वास्ते गए हिटलर ने जिथे मारदा रहा 80 लख जहूदी मार दिते जर्मन दे विच ही आ जी। जहूदी कौम नूं उहने बड़ी बेरहमी नाल मारिया खत्म कीता। दुनिया के इतिहास विच अज तक 900 नोबल प्राइज वंडे जा चुके आ जी। किन्ने? 900 दे विचों 300 नोबल प्राइज यहूदियां ने जिते आ। किन्ने जी? 300। ते मैनूं दसदिआं शर्म आउंदी आ कि सिख धर्म की झोली विच एक भी नोबल प्राइज नहीं हैगा। साडा पढ़ाई का लैवल साडा एजुकेशन का लैवल कितने खड़ा। यहूदी कौम ने इसे गल दे उपर अपन निशाना बनाया कि बच्चियां नूं एजुकेट करो किसे थां ते चले जाओ वड्डे अहुदिआं ते बैठे ने यहूदी जूस लोक। गल इत्थों आई सी कि गुरु नानक साहब जी ने किन्नी को स्टडी कीती होवेगी। जेड़े पहला कह रहे ने कि पातालां पाताल लख आगासां आगास ओड़क ओड़क भाल थके वेद कहण इक वात। कला वेदां तक नहीं रहे फिर कहिंदे सैस 18। की कहिंदे जी? सैस 18। सैस 18 इत्थे रुक जाइए थोड़ा जिहा। एक पंक्ति च किन्नी डुंघियाई भरी आ।
18 का मतलब है भैनों 18 सैफ का मतलब है हजार हुण दोवां नूं जोड़ दिओ किन्ना बन गया 18,000 दो अखरां नूं जोड़ांगे किन्ना बनेगा जी 18,000 सैस 18 जिहो जी आ दुनिया देखदे आ सूरज चंद्रमा धरती इहो जिहा 18,000 दुनिया होर ने सैस 18 कौन कहिंदा कहन कतेबां कतेबां कहिंदियां कौन कहिंदियां जी भैनों बोलियो कौन कहिंदियां कतेबां मैं किताब बुला रहा तुसी जाके बच्चियां नूं दसना कि गुरु नानक साहब जी अज असीं आ बाणी सुन के आए हां सैस 18 कहन कतेबां कतेबां कहिंदियां 18,000 दुनिया ने हुण 18,000 तक गुरु नानक साहब जी जे सुरत जांदी है इहदा मतलब उहनां ने कतेबां पढ़ियां कतेबां किन्नियां ने इह वी चार ने केड़ियां केड़ियां गिणो अंजील कुरान जंबूर तौरेत मैं पढ़िया अज स्टेज तो तुसीं सुनिया समझ आई है जी कि नहीं आई है कि नहीं आई जी कुछ कहिंदे थोड़ी थोड़ी आई कुछ कहिंदे नहीं आई चलो आपां खोलदे आं होर अंजील कहिंदे आ जी बाइबल नूं किहनूं कहिंदे आ कुरान कहिंदे आ मुसलमान वीरां दे धर्म ग्रंथ नूं तौरेत किहनूं कहिंदे आ यहूदियां दा धर्म ग्रंथ ज्यूस दा जिन्हां नूं मारिया गया अंजील कुरान जंबूर जंबूर पारसी धर्म दा धर्म ग्रंथ गुरु नानक साहब पंक्ति एको चार दिया गहराई किन्नी रखदे आ सैस 18 कहन कतेबां जिहो जी आ दुनिया है इहो जिहा 18,000 दुनिया होर ने असलू एक धात जिन्हां दा मुढ एक अकाल पुरख वाहिगुरु है संगत जी हुण मैं गुरु नानक साहब दी गल करन लग्या पर गुरु नानक देव जी दी गल करन तो पहला मैं चाहुंदा सैंस दी गल कर लईए विज्ञान दी आ प्यारी संगत जी मैं आप जी नूं बोलिया कि जिस धरती ते आपां बैठे हां इहदे ते किन्ने देश वसे आ जी 196 एडी वड्डी धरती है साडी विज्ञान कहिंदे इह साडी धरती इन्नी क है कि जिन्ना धूड़ दा इक किनका डस्ट दा इक किनका इह तों वध कुछ नहीं है जी मैं की बोलिया जी धूड़ दा इक किनका डस्ट दा इक किनका इह तों वध कुछ नहीं एडा वड्डा खलारा होवे ते ब्रह्मांड विच साडी होंद इक धूड़ दे किनके जिड्डी होवे इस नूं थोड़ा जिहा होर समझीए तां कि गल समझ आवे विज्ञान कहिंदे आ जी साडी धरती नालों वड्डा ग्रह है शनि ग्रह किहड़ा जी साडी वर्गियां 17 धरतियां होण ते इक शनि ग्रह बनदा फिर कहिंदे शनि ग्रह बड़ा छोटा है इहदे नूं वड्डा है बृहस्पति साडे वर्गियां 760 धरतियां होण ते इक बृहस्पति बनदा फिर कहिंदे बृहस्पति बड़ा छोटा है इहदे नूं वड्डा है नैपचून साडे वर्गियां 1300 धरतियां होण ते इक नैपचून ग्रह बनदा गुरु नानक साहब जी तुसीं कदों दे सानूं समझाउंदे रहे मूर्खां नूं सानूं समझ नहीं पई की समझाउंदे आ लेखा होए तां लिखिए लेखे होए विनाश नानक वड्डा आखिए आपे जाने आप फिर आ जाओ जी सारी पौड़ी ते विचार कर लईए पातालां पाताल लख आगासां ओड़क ओड़क पाल थके वेद कहन सैस 18 असलू एक लेखा होए तां लेखे होए नानक वड्डा आपे जाने संगत जी जिवें तुसी आ बाणी दियां पंक्तियां प्रबंधकां ने लिख के लाईयां ना साइडां ते गुरु घर दे विच छोटे हुंदिया
मैं एक पंक्ति पढ़ता सोचता सवि की कल्पना से हो सकती है, हकीकत नहीं हो सकती। पंक्ति सी कबीर सात समुंदे मस करो कलम करो बनराए बसुदा कागद जौ करो हर जस लिखण न जाए। इहदा मतलब है कि मैं सत्तां समुंदरां नूं स्याही बना लवां। किन्ना पानी है जी उहदे विच, सात समुंदे मस करो ते कलम किहदी बनावां, जिन्ने इह दरख्त उगे आ पौधे उगे आ सारिआं नूं कलम बना लवां। कलम करो बन राए ते कागद किहनूं बनावां, बसदा कागद आ सारी धरती कागद बना लवां। ते लिखना चाहवां परमात्मा दी वडियाई, भगत जी कहिंदे नहीं लिखी जा सकदी, नहीं लिखी जा सकदी। मैं सोचदा सां इह कल्पना ते हो सकदी आ, हकीकत नहीं हो सकदी। पर नहीं संगत जी, इह सच जे जदों हुण गुरबाणी दा डूंघा अध्ययन कीता, विज्ञान नूं पढ़िया, फिर पता लग गया कि नहीं सच्चे पातशाह तुसीं सच कहिंदे हो। वेखो नैपचून ग्रह विच 1300 धरतियां आ गईआं, किन्नियां जी? फिर विज्ञानक कहिंदे नैपचून बड़ा छोटा, इहदे नूं वड्डा है सूरज आ जिहड़ा चढ़दा। किन्नियां धरतियां? 1,30,000 धरतियां होण ते इक सूरज बनदा। 1,30,000। हुण गुरु नानक साहिब तुसीं कदों दे सानूं समझाउंदे आ रहे हो कि अंत ना सिफती कह ना अंत, अंत ना करना देन ना अंत, अंत ना वेखना, अंत ना जापे, अंत ना जापे, अंत ना जापे, कोई अंत नहीं। परमात्मा ने किन्ना आकार किया, कोई अंत नहीं है। आपां करीबन करीबन संगत जी सारे जदों इत्थे आए, जर्मन विच जहाज का सफर करके आए हैं, तुसी नोट किया होना, जदों आपां उड़ान भरते हाँ तो अपने सामने वाली स्क्रीन ते लिखिया होंदा कि तुसी हुण धरती तो 40,000 फुट की उचाई ते हो। लिखिया होंदा जी करीबन करीबन जहाज इत्थे घुटदा 40,000 दे आस पास। मैं संगत नूं कहिंदा हुंदा जी कि मन लो जहाज 50,000 ते चले जावे, की समान ने खत्म हो जाना? मान लो 60,000 दे चले जावे, लाख दे चले जावे, 2,00,000 दे चला जावे। गुरु नानक देव जी दे समझाउण दा ढंग वेखो, बाणी आपां रोज पढ़दे आ पर गहराई किन्नी आ कि अंत ना जापे कीता आकार, अंत ना जापे पारावार, अंत कारण केते बिलाहे तांके अंत ना एहे अंत ना जाने कोए, बहुता कहिए जिन्ना आपां कहंदे जावांगे। विज्ञान कहंदे मान लो असी चले गए हाँ मंगल ग्रह ते, अजकल एंड्रॉयड फोन आए आ, आपां वेखना चाहिए अपनी धरती कित्थे गया, ते इहनूं लखां गुणा जूम करदे जाइए, जूम करदे जाइए, अपनी धरती सानूं नहीं दिखनी। ब्रह्मांड विच इन्नी कु साडी होंद है जिवें धूड़ दा इक किनका, डस्ट दा इक किनका, इस तों वध कुछ नहीं। सात संगत 1,30,000 धरतियां आ गई सूरज विच, हुण सूरज नालों वड्डा ते कुछ नहीं ना हो सकता। कि हो सकता जी कुछ पैणों? हो सकता? नहीं हो सकता, नहीं। सूरज बड़ा छोटा जी, ਭੈਣਾਂ ਕਹਿੰਦੀਆਂ ਨਹੀਂ ਹੋ ਸਕਦਾ। ਸੂਰਜ ਵਿਗਿਆਨੀ ਕਹਿੰਦੇ ਬੜਾ ਛੋਟਾ ਹੈ, ਬੜਾ ਛੋਟਾ ਹੈ। ਇਹਦੇ ਨਾਲੋਂ ਵੱਡਾ ਹੈ ਇੱਕ ਸਟਾਰ, ਉਹਦਾ ਨਾਂ ਹੈ ਪੋਲੈਕਸ ਸਟਾਰ। ਕੀ ਨਾਂ ਜੀ? ਪੋਲੈਕਸ। ਤੁਹਾਡੇ ਕੋਲ ਸਾਰਿਆਂ ਕੋਲ, ਭੈਣਾਂ ਕੋਲ ਵੀ, ਵੀਰਾਂ ਕੋਲ ਐਂਡਰਾਇਡ ਫੋਨ ਹੈਗੇ ਆ, ਤੁਸੀਂ ਹੁਣ ਬਾਅਦ ਵਿੱਚ ਜਾ ਕੇ ਨਾ ਗੂਗਲ ਤੇ ਭਰਿਓ ਪੋਲੈਕਸ ਸਟਾਰ, ਤੁਹਾਡੇ ਸਾਹਮਣੇ ਸਾਰੀ ਹਿਸਟਰੀ ਆ ਜਾਣੀ ਉਹਦੀ। ਸਾਧ ਸੰਗਤ ਕਦੇ ਬਾਬਾ ਜੀ ਕੋਲ ਬੈਠਿਆ ਕਰੀਏ, ਗੁਰੂ ਗ੍ਰੰਥ ਸਾਹਿਬ ਜੀ ਕੋਲ, ਇਹ ਸਾਡੇ ਅਸਲੀ ਬਾਬਾ ਨੇ,
ਅਸੀਂ ਜਿਨ੍ਹਾਂ ਨੂੰ ਬਾਬੇ ਬਣਾ ਲਿਆ ਉਹ ਬਾਬੇ ਨਹੀਂ ਆ। ਦੇਹਧਾਰੀ ਨੂੰ ਆਖਦੇ ਲੋਕ ਬਾਬਾ, ਮਰ ਜਾਏ ਤੇ ਨਵਾਂ ਬਣਾਉਂਦੇ ਨੇ। ਗੁਰੂ ਗ੍ਰੰਥ ਸਾਹਿਬ ਦਾ ਭਾਵੇਂ ਪ੍ਰਕਾਸ਼ ਹੋਵੇ, ਬਾਬੇ ਬਿਨਾਂ ਨਾ ਉਸ ਥਾਂ ਜਾਂਦੇ ਨੇ। ਇਸ ਬਾਬੇ ਦੇ ਕੋਲ ਆ ਕੇ ਬੈਠਿਆ ਕਰੀਏ, ਬੜਾ ਕੁਝ ਦੱਸਦੇ ਆ ਜੀ। ਮੈਂ ਬੇਨਤੀ ਕਰਨੀ ਚਾਹੁੰਦਾ ਹਾਂ, ਵੇਖੋ 130,000 ਧਰਤੀਆਂ ਆ ਗਈਆਂ ਸੂਰਜ ਵਿੱਚ, ਵਿਗਿਆਨੀ ਕਹਿੰਦੇ ਬੜਾ ਛੋਟਾ ਹੈ, ਤੇ ਗੁਰੂ ਨਾਨਕ ਸਾਹਿਬ ਜੀ ਸਾਨੂੰ 550 ਸਾਲ ਪਹਿਲਾਂ ਦੇ ਕਹਿ ਰਹੇ ਆ। ਜਦੋਂ ਆਪਾਂ ਸ਼ਾਮ ਨੂੰ ਰਹਿ ਰਸ ਕਰਦੇ ਹਾਂ ਜੀ, ਕੀ ਕਹਿੰਦੇ ਆ, ਸੁਣ ਵੱਡਾ ਆਖੇ ਸਭ ਕੋਏ, ਕੇਵਲ ਵੱਡਾ ਠੀਠਾ ਹੋਏ। ਸੁਣ ਸੁਣ ਕੇ ਕਹੀ ਜਾਂਦੇ ਆ ਵੱਡਾ ਹੈ, ਵੱਡਾ ਹੈ, ਵੱਡਾ ਹੈ। ਗੁਰਮੁਖੋ, ਇੱਥੇ ਰੁਕ ਜਾਇਆ ਕਰੋ, ਜਦੋਂ ਪਾਠ ਕਰਦੇ ਹੋ ਨਾ ਥੋੜਾ ਜਿਹਾ ਪੌਜ ਲਿਆ ਕਰੋ, ਸੁਣ। ਕਿਉਂ ਰੁਕਣਾ? ਕਿਉਂਕਿ ਸੁਣ ਸੁਣ ਕੇ ਕਹੀ ਜਾਂਦੇ ਆ ਵੱਡਾ ਹੈ, ਵੱਡਾ ਹੈ, ਵੱਡਾ ਹੈ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਇਵੇਂ ਨਹੀਂ ਬੇਟਾ, ਸੁਣ ਸੁਣ। ਵੱਡਾ ਆਖੇ ਸਭ ਕੋਏ, ਸੁਣ ਸੁਣ ਕੇ ਕਹੀ ਜਾਂਦੇ ਆ ਵੱਡਾ ਹੈ, ਵੱਡਾ ਹੈ। ਕੋਈ ਗਿਆਨੀ ਆਇਆ, ਉਹਨੇ ਕਥਾ ਕੀਤੀ, ਵੱਡਾ ਮੰਨ ਲਿਆ ਵੱਡਾ। ਕਿਸੇ ਸਾਇੰਸਦਾਨ ਨੇ ਕਿਹਾ ਵੱਡਾ ਸੀ, ਮੰਨ ਲਿਆ ਵੱਡਾ। ਪਰ ਬਾਬਾ ਨਾਨਕ ਜੀ ਕਹਿੰਦੇ ਇਵੇਂ ਨਹੀਂ, ਸੁਣ। ਵੱਡਾ ਆਖੇ ਸਭ ਕੋਏ, ਕੇਵਲ ਵੱਡਾ ਡੀਠਾ ਹੋਏ। ਉਹ ਕਿੰਨਾ ਵੱਡਾ ਹੈ, ਕਿੰਨੇ ਦਰਸ਼ਨ ਕੀਤੇ ਆ। ਫਿਰ ਕੱਲਾ ਕਹਿੰਦੇ ਨੀ, ਫਿਰ ਦਰਸ਼ਨ ਕਰਾਉਂਦੇ ਆ ਜੀ। ਸੁਣੋ, ਕੀਮਤ ਪਾਏ ਨਾ ਕਹਿਆ ਜਾਏ, ਕਹਿਣੇ ਵਾਲੇ ਤੇਰੇ ਰਹੇ ਸਮਾਏ, ਵੱਡੇ ਮੇਰੇ, ਵੱਡੇ ਮੇਰੇ, ਵੱਡੇ ਮੇਰੇ। ਸਾਹਿਬਾ ਗਹਿਰ ਗੰਭੀਰਾ ਗੁਣੀ ਗਹੀਰਾ, ਕੋਈ ਨਾ ਜਾਣੇ ਤੇਰਾ ਕੇਤਾ ਕੇਵਲ ਚੀਰਾ। ਕੋਈ ਨਹੀਂ ਜਾਣਦਾ ਕਿ ਪਰਮਾਤਮਾ ਤੋਂ ਕਿੰਨਾ ਚੀਰਾ ਕੀਤਾ, ਕਿੰਨਾ ਵਿਸਥਾਰ ਕੀਤਾ। ਕੋਈ ਨਾ ਜਾਣੇ ਤੇਰਾ ਕੀਤਾ ਕੇਵਲ ਚੀਰਾ। ਆ ਮੈਂ ਹੁਣ ਸੰਗਤ ਜੀ ਕੁਝ ਨਾਮ ਲੈਣ ਲੱਗਿਆ। ਪੋਲੈਕਸ ਸਟਾਰ ਕਹਿੰਦੇ ਵਿਗਿਆਨੀ ਬੜਾ ਵੱਡਾ, ਪਰ ਨਹੀਂ, ਕਹਿੰਦੇ ਬੜਾ ਛੋਟਾ ਹੈ, ਇਹਦੇ ਨੂੰ ਵੱਡਾ ਹੈ ਆਰਕੈਟਰਸ। ਫਿਰ ਕਹਿੰਦੇ ਆਰਕੈਟਰਸ ਬੜਾ ਛੋਟਾ ਹੈ, ਇਹਦੇ ਨੂੰ ਵੱਡਾ ਹੈ ਬੈਟਲਜੀਅਸ। ਫਿਰ ਕਹਿੰਦੇ ਉਹ ਛੋਟਾ ਹੈ, ਉਹਦੇ ਨੂੰ ਵੱਡਾ ਹੈ ਵੀ ਬਾਈ ਕੌਂਟੀ। ਰਾਤ ਨੂੰ ਇੱਕ ਬਿੰਦੂ ਜਿਹਾ ਦਿਖਾਈ ਦਿੰਦਾ, ਬਿੰਦੂ ਇੰਨਾ ਕੁ। ਗੁਰੂ ਨਾਨਕ ਸਾਹਿਬ ਜੀ, ਤੁਸੀਂ ਸਾਨੂੰ ਰੋਜ਼ਾਨਾ ਆਪਣੀ ਗੋਦ ਵਿੱਚ ਬੈਠ ਕੇ ਸਮਝਾਇਆ, ਪਰ ਇਸ ਬ੍ਰਹਮ ਗਿਆਨ ਦੀ ਸਾਨੂੰ ਸਮਝ ਨਾ ਆਈ। ਹੁਣ ਸੰਗਤ ਜੀ, ਅੱਜ ਕਿਉਂਕਿ ਦੋ ਵੱਡੇ ਇਤਿਹਾਸਕ ਦਿਹਾੜੇ ਆ, ਮਨ ਤੇ ਕਰਦਾ ਸੀ ਤੁਹਾਡੇ ਨਾਲ ਇਸੇ ਟੌਪਿਕ ਤੇ ਗੱਲ ਕਰਦੇ, ਪਰ ਜਿਹੜਾ ਕੋਈ ਦਿਹਾੜਾ ਹੋਵੇ ਆਪਾਂ ਨੂੰ ਉਹਦੀ ਗੱਲ ਕਰਨੀ ਵੀ ਬੜੀ ਜ਼ਰੂਰੀ ਹੈ। ਅਸੀਂ ਗੁਰਬਾਣੀ ਦੇ ਪੱਖ ਤੋਂ ਵੀ ਬੜੇ ਅਮੀਰ ਹਾਂ, ਇਤਿਹਾਸ ਦੇ ਪੱਖ ਤੋਂ ਵੀ ਬੜੇ ਅਮੀਰ ਹਾਂ, ਪਰ ਸ਼ਰਮ ਵਾਲੀ ਗੱਲ ਹੈ ਕਿ ਕਿਸੇ ਨੂੰ ਦੱਸ ਨਹੀਂ ਸਕੇ। ਹਾਂਜੀ, ਕਿਸੇ ਨੂੰ ਦੱਸ ਨਹੀਂ ਸਕੇ। ਇਹੀ ਗੱਲ ਤੇ ਈਸਾਈ ਪਾਦਰੀ ਕਹਿੰਦੇ ਆ। ਜਦੋਂ ਆਪਾਂ ਸਿੱਖ ਮਿਸ਼ਨਰੀ ਕਾਲਜ ਦੀਆਂ ਕਿਤਾਬਾਂ ਪੜ੍ਹਦੇ ਹਾਂ ਨਾ, ਲੁਧਿਆਣੇ ਵਾਲੇ ਵੀਰਾਂ ਦੀਆਂ, ਉਹਨਾਂ ਨੇ ਅੰਤ ਵਿੱਚ ਨਾ ਇੱਕ ਲਿਖਿਆ ਹੁੰਦਾ ਕਿਤਾਬ ਦੇ ਵਿੱਚ ਹਲੂਣਾ, ਹਲੂਣਾ ਕੀ ਲਿਖਿਆ ਹੁੰਦਾ ਜੀ, ਜਗਾਉਣਾ, ਮਤਲਬ ਸਾਨੂੰ ਸੁੱਤਿਆਂ ਨੂੰ ਜਗਾਉਣਾ। ਜਗਾਉਣ ਲਈ ਉਹਨਾਂ ਨੇ ਇੱਕ ਪਾਦਰੀ ਦੀ ਗੱਲ ਦੱਸੀ, ਕਹਿੰਦਾ ਪਾਦਰੀ ਕਿ ਸਿੱਖੋ, ਜੋ ਮਰਜ਼ੀ ਇਹ ਕਰੋ, ਤੁਸੀਂ ਜਾਣਾ ਤੁਸੀਂ ਸਾਰਿਆਂ ਨਰਕ ਵਿੱਚ ਆ। ਉਹਦੇ ਕਹਿਣ ਦਾ ਭਾਵ ਸਮਝਿਓ, ਪਾਦਰੀ ਕਹਿਣਾ ਕੀ ਚਾਹੁੰਦਾ, ਕਹਿੰਦਾ ਕਿਹੜਾ ਹੈ ਧਰਮ, ਸਾਡਾ ਇੱਕ ਧਰਮ ਹੋਇਆ ਜੱਸੂ ਮਸੀਹ ਵਿੱਚ, ਇੱਕ ਸ਼ਹੀਦ ਹੋਇਆ ਈਸਾ ਮਸੀਹ ਸਾਡੇ ਧਰਮ ਵਿੱਚ, ਅਸੀਂ ਆਪਣਾ ਧਰਮ ਸਾਰੇ ਸੰਸਾਰ ਵਿੱਚ ਫੈਲਾ ਲਿਆ, ਤੇ ਤੁਹਾਡੇ ਤੇ ਸ਼ਹੀਦਾਂ ਦੀ ਕਤਾਰ ਹੀ ਏਡੀ ਲੰਬੀ ਆ। ਕਿਹੜਾ ਹੈ ਧਰਮ ਜਿਸ ਦੀ ਆਗੂ ਤੱਤੀਆਂ ਤਵੀਆਂ ਤੇ ਬੈਠੇ ਹੋਣ, ਕਿਹੜਾ ਹੈ ਧਰਮ ਜਿਸ ਦੀ ਆਗੂ ਕੋਪਰੀਆਂ ਲੁਹਾ ਰਹੇ ਹੋਣ, ਚਰਖੜੀਆਂ ਤੇ ਚੜ ਰਹੇ ਹੋਣ, ਬੰਦ ਬੰਦ ਕਟਾ ਰਹੇ ਹੋਣ। ਆਪਾਂ ਰੋਜ਼ ਅਰਦਾਸ ਨਹੀਂ ਕਰਦੇ ਜੀ,
कि जिन्ना सिंगा सिंगनिया ने धर्म हेत सीस दिते बंद बंद कटाए खोपरियां लोहाइया चरखड़िया ते आरिया नाल चराए गए गुरुद्वारियां दी सेवा लई कुर्बानियां कीतियां धर्म नहीं हारिया सिखी केसां सवासां संग नभाई तिन्ना दी कमाई दा ध्यान करके बोलो जी रोज याद करदे हां पर दस नहीं सके जी संसार नूं एडे वड्डे वड्डे साडे कौम दे विच कल्लू कारे होए जिन्ना कल्लू कारियां नूं समर्पित अज दा दीवान रखिया वड्डा कल्लू कारा छोटा कल्लू कारा जून 1984 दा कल्लू कारा ਕੱਲੂ ਘਾਰਾ ਕਿਹਨੂੰ ਕਹਿੰਦੇ ਜਦੋਂ ਕੌਮ ਦੀ ਨਸਲ ਕੁਸ਼ੀ ਕੀਤੀ ਜਾਵੇ ਸਾਰੀ ਕੌਮ ਨੂੰ ਮਾਰਨ ਦਾ ਯਤਨ ਕੀਤਾ ਜਾਵੇ ਸਾਧ ਸੰਗਤ ਬੜੇ ਯਤਨ ਹੋਏ ਛੋਟੇ ਹੁੰਦਿਆਂ ਇੱਕ ਕਿਤਾਬ ਲੱਗੀ ਸੀ ਸਾਨੂੰ ਪੰਜਾਬੀ ਦੀ ਉਹਦੇ ਵਿੱਚ ਲਿਖਿਆ ਸੀ ਕਿ ਸਾਨੂੰ ਥਾਪਣਾ ਗੁਰੂ ਗੋਬਿੰਦ ਸਿੰਘ ਦੀ ਸੀਸ ਤਲੀ ਤੇ ਰੱਖਣਾ ਜਾਣਦੇ ਹਾਂ ਤੱਤੀ ਤਵੀ ਤੇ ਬੈਠ ਕੇ ਗੀਤ ਗਾਈਏ ਆਰੇ ਹੇਠ ਵੀ ਜ਼ਿੰਦਗੀ ਮਾਣਦੇ ਹਾਂ ਸੀਸ ਗੰਜ ਤੇ ਗੜੀ ਚਮਕੌਰ ਵਾਲੀ ਸਾਨੂੰ ਅੱਜ ਵੀ ਜੂਝਣਾ ਦੱਸਦੇ ਨੇ ਜਾ ਕੇ ਪੁੱਛ ਲੋ ਕੰਧ ਸਰਹੰਦ ਦੀ ਨੂੰ ਬਾਲ ਚਿਨੇ ਹੋਏ ਕਿੱਦਾਂ ਹੱਸਦੇ ਨੇ ਮੀਰ ਮੰਨੂ ਨੇ ਵਾਢੀਆਂ ਲੱਕ ਪਾਈਆਂ ਅਸੀਂ ਫਿਰ ਵੀ ਖਿੜੇ ਗੁਲਜ਼ਾਰ ਵਾਂਗੂ ਵੱਡੇ ਸਿਰਾਂ ਦੇ ਜਦੋਂ ਸੀ ਮੁੱਲ ਪੈਂਦੇ ਹੋਏ ਹੌਸਲੇ ਸਾਡੇ ਟੰਗਿਆਰ ਵਾਂਗੂ ਮੀਰ ਮੰਨੂ ਦਾ ਜ਼ਿਕਰ ਆਇਆ ਉਹ ਸਮਾਂ ਜਦੋਂ ਇਹ ਕਹਾਵਤਾਂ ਪ੍ਰਚਲਿਤ ਹੋ ਗਈਆਂ ਕਿ ਮੰਨੂ ਸਾਡੀ ਦਾਤਰੀ ਅਸੀਂ ਮੰਨੂ ਦੇ ਸੋਏ ਜਿਉਂ ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਏ ਹੋਏ ਇਹ ਜ਼ੁਲਮ ਹੋ ਰਿਹਾ ਸਾਨੂੰ ਜੀ ਸਾਡੇ ਤੇ ਇੱਕ ਸਰਕਾਰੀ ਹੁਕਮ ਜਾਰੀ ਹੋਇਆ ਨਾਨਕ ਪ੍ਰਸਤਾਰਾ ਹਰ ਜਾ ਕੇ ਬਾਂਦੇ ਥਾਂ ਕਤਲ ਵਸਾਨੇਦ ਇਹਦਾ ਮਤਲਬ ਹੈ ਜਿੱਥੇ ਵੀ ਗੁਰੂ ਨਾਨਕ ਨਾਮ ਲੇਵਾ ਮਿਲੇ ਉੱਥੇ ਹੀ ਉਹਨੂੰ ਕਤਲ ਕਰ ਦਿਓ ਮਾਰ ਦਿਓ ਤੁਹਾਡੇ ਤੇ ਕੋਈ ਮੁਕੱਦਮਾ ਨਹੀਂ ਹੋਵੇਗਾ ਆਓ ਜੀ ਆਪਣਾ ਧਿਆਨ ਲੈ ਚੱਲੀਏ ਵੱਡੇ ਕੱਲੂ ਘਾਰੇ ਵੱਲ ਸਮਾਂ ਹੈ 5 ਫਰਵਰੀ ਸੰਨ 1762 ਜਦੋਂ ਇਹ ਕੱਲੂ ਘਾਰਾ ਵਾਪਰਿਆ ਇੱਕੋ ਦਿਨ ਦੇ ਵਿੱਚ ਕੌਮ ਦਾ ਕਿੰਨਾ ਨੁਕਸਾਨ ਹੋਇਆ ਭੈਣਾਂ ਦਾ ਬੱਚਿਆਂ ਦਾ ਬਜ਼ੁਰਗਾਂ ਦਾ ਨੌਜਵਾਨਾਂ ਦਾ ਤਕਰੀਬਨ 35,000 ਸਿੰਘ ਸਿੰਘਣੀਆਂ ਸ਼ਹੀਦ ਹੋ ਜਾਂਦੇ ਆ ਜੀ 35,000 ਕੱਲੂ ਘਾਰਾ ਕਿਵੇਂ ਵਾਪਰਦਾ ਕਾਰਨ ਕੀ ਹੈ ਕਾਰਨ ਪਹਿਲਾਂ ਸਮਝੀਏ ਸਾਰੇ ਧਿਆਨ ਨਾਲ ਸੁਣੋ ਜੀ ਸੰਨ 1761 ਈਸਵੀ ਦੇ ਵਿੱਚ ਅਹਿਮਦ ਸ਼ਾਹ ਅਬਦਾਲੀ ਹਮਲਾ ਕਰਦਾ ਦਿੱਲੀ ਨੂੰ ਮਾਰਨ ਵਾਸਤੇ ਜਿੱਤਣ ਲਈ ਲੁੱਟਣ ਲਈ ਲੜਾਈ ਕਿੱਥੇ ਹੁੰਦੀ ਹੈ ਪਾਣੀਪਤ ਦੇ ਮੈਦਾਨ ਵਿੱਚ ਲੜਦੇ ਕੌਣ ਆ ਮਰਹੱਟੇ ਦਿੱਲੀ ਤੋਂ ਮੁਗਲ ਦੀ ਫੌਜ ਬਾਬਾ ਆਲਾ ਸਿੰਘ ਉਹਨਾਂ ਦੀ ਮਦਦ ਤੇ ਆਉਂਦੇ ਆ ਇਹਨਾਂ ਦੇ ਵਿੱਚ ਲੜਾਈ ਹੁੰਦੀ ਹੈ ਅਹਿਮਦ ਸ਼ਾਹ ਅਬਦਾਲੀ ਏਡੀ ਵੱਡੀ ਪੱਧਰ ਤੇ ਸੰਗਤ ਜੀ ਕਤਲੋ ਗਾਰਤ ਕਰਦਾ ਹੈ ਕਿ ਮਰਹੱਟੇ ਇਹਦੇ ਵਿੱਚ ਹਾਰ ਜਾਂਦੇ ਆ ਪਰ ਮੈਨੂੰ ਖਿਮਾ ਕਰਿਓ ਤੁਸੀਂ ਵੀ ਪੰਜਾਬ ਤੋਂ ਆਏ ਹੋ ਅੱਜ ਸਾਡੇ ਬੱਚਿਆਂ ਨੂੰ ਪਾਣੀਪਤ ਦੀ ਲੜਾਈ ਤੇ ਪੜ੍ਹਾਈ ਜਾਂਦੀ ਆ ਜਿਹਦੇ ਵਿੱਚ ਇਹ ਭਾਰਤ ਵਾਸੀ ਹਾਰੇ ਸਨ ਤੇ ਛੋਟਾ ਕੱਲੂ ਘਾਰਾ ਵੱਡਾ ਕੱਲੂ ਘਾਰਾ ਸਾਰਾ ਗੜੀ ਦੀ ਜੰਗ ਚਮਕੌਰ ਦੀ ਜੰਗ ਪੜ੍ਹਾਈ ਜਾਂਦੀ ਹੈ ਜੀ ਹਾਂਜੀ ਸਹੀ ਆ ਜੀ ਇਹਨਾਂ ਦਾ ਦਰਦ ਬਿਲਕੁਲ ਠੀਕ ਆ ਕਿ ਕਿਉਂ ਪੜਾਉਣ ਕਿਉਂਕਿ ਉਹਨਾਂ ਨੇ ਤੇ ਹਿੰਦੂ ਹਕੂਮਤ ਕਰਨੀ ਹੈ ਉਹਨਾਂ ਦੇ ਆਪਣਾ ਰਾਜ ਕਾਇਮ ਕਰਨਾ ਇਸੇ ਗੱਲ ਵਿੱਚੋਂ ਇੱਕ ਗੱਲ ਨਿਕਲੀ ਹੈ ਜੀ ਸਾਰਾ ਗੜੀ ਦੀ ਜੰਗ ਮੈਂ ਥੋੜਾ ਜਿਹਾ 2 ਤੁਹਾਡੇ ਇਹਦੇ ਤੇ ਲਵਾਂ ਅੰਗਰੇਜ਼ਾਂ ਦਾ ਰਾਜ ਹੈ ਭਾਰਤ ਵਿੱਚ ਅਫਗਾਨਿਸਤਾਨ ਵਿੱਚ ਪਾਕਿਸਤਾਨ ਵਿੱਚ ਸਾਰਾ ਗੜੀ ਉਹਦੀ ਰਖਵਾਲੀ ਲਈ ਹਵਾਲਦਾਰ ਈਸ਼ਰ ਸਿੰਘ ਉਹਨਾਂ ਦੀ ਅਗਵਾਈ ਵਿੱਚ 21 ਸਿੰਘ
ड्यूटी करते हैं। कबाइली उत्थे हमला कर देंगे हजारां की गिनती विच। अंग्रेज सरकार झंडियां द्वारा कहती है कि तुसी हुण हथियार सुट के अपनी जान बचा के बाहर निकल आओ। अंग्रेज सरकार वालों भावे कहा जाता पर गुरु गोबिंद सिंह जी के पुत्र कहते हैं कि सानू सच्चे पातशाह बाणी में समझा गए आ कि सूरा सो पहचानिए जो लड़ै दीन के हेत पुरजा पुरजा कट मरे कबो ना छाडे। हवालदार ईश्वर सिंह की अगवाई में जंग होंदी आ, सारे दे सारे सिंह शहीद हो जाते। की गल गुरमुखां दी विचार तो आई कि जदों अंग्रेज सरकार नूं पता लगदा इंग्लैंड दी पार्लीमेंट विच कि 21 सिंह शहीद हो गए आ, ਉਹ ਵੇਖੋ ਗੋਰੇ ਕਿੰਨੇ ਚੰਗੇ ਆ, ਸਾਰੇ ਦੇ ਸਾਰੇ ਗੋਰੇ ਪਾਰਲੀਮੈਂਟ ਮੈਂਬਰ ਆਪਣੀਆਂ ਕੁਰਸੀਆਂ ਤੋਂ ਖੜੇ ਹੋ ਜਾਂਦੇ ਆ ਰਿਸਪੈਕਟ ਦੇਣ ਲਈ, ਸਤਿਕਾਰ ਦੇਣ ਲਈ। 21 ਸਿੰਘ ਸ਼ਹੀਦ ਹੋ ਗਏ, ਹੁਣ ਕਹਿੰਦੇ ਇਹਨਾਂ ਨੂੰ ਅਵਾਰਡ ਦੇਣਾ, ਸਿੰਘਾਂ ਨੂੰ ਕਿਹੜਾ ਦਈਏ। ਉਸ ਸਮੇਂ ਸਭ ਨਾਲੋਂ ਵੱਡਾ ਅਵਾਰਡ ਸੀ ਇੰਡੀਅਨ ਆਰਡਰ ਆਫ ਮੈਰਿਟ, ਜਿਹੜਾ ਅੱਜ ਕੱਲ ਵਿਕਟੋਰੀਆ ਕਰਾਸ ਦੇ ਬਰਾਬਰ ਆ। ਕੱਲਾ ਹਵਾਲਦਾਰ ਈਸ਼ਰ ਸਿੰਘ ਨੂੰ ਨਹੀਂ ਦਿੱਤਾ ਜਾਂਦਾ, 21 ਨੂੰ ਦਿੱਤਾ ਜਾਂਦਾ। ਫਿਰ ਕਹਿੰਦੇ ਆ ਇਹੋ ਜੀ ਬਹਾਦਰ ਕੌਮ, ਇਹੋ ਜੀ ਸੂਰਬੀਰ ਕੌਮ, ਇਹਦਾ ਤੇ ਪਾਠ ਦੇ ਵਿੱਚ ਸਿਲੇਬਸ ਦੇ ਵਿੱਚ ਸ਼ਾਮਿਲ ਕੀਤਾ ਜਾਣਾ ਤਾਂ ਕਿ ਬੱਚੇ ਇਹਨਾਂ ਤੋਂ ਬਹਾਦਰੀ ਦੀ ਪ੍ਰੇਰਣਾ ਲੈਣ। ਇੰਗਲੈਂਡ ਸਰਕਾਰ ਸੰਗਤ ਜੀ ਫੈਸਲਾ ਕਰਦੀ ਹੈ ਕਿ ਸਾਰਾ ਗੜੀ ਦੀ ਜੰਗ ਨੂੰ ਬੱਚਿਆਂ ਨੂੰ ਪੜ੍ਹਾਓ। ਗੋਰੇ ਲੋਕ ਇੰਗਲੈਂਡ ਵਿੱਚ ਬੱਚਿਆਂ ਨੂੰ ਸਾਰਾ ਗੜੀ ਦੀ ਜੰਗ ਪੜਾਉਂਦੇ ਆ, ਪਰ ਮਾਫ ਕਰਨਾ ਭਾਰਤ ਵਿੱਚ ਨਾ ਸਾਰਾ ਗੜੀ ਦੀ ਜੰਗ, ਨਾ ਚਮਕੌਰ ਦੀ ਜੰਗ, ਨਾ ਛੋਟਾ ਘੱਲੂਘਾਰਾ, ਨਾ ਵੱਡਾ ਘੱਲੂਘਾਰਾ। ਖੈਰ ਗੱਲ ਆਈ ਸੀ 1761 ਵਿੱਚ ਮਰਹੱਟੇ ਹਾਰ ਜਾਂਦੇ, ਪਾਣੀਪਤ ਦੀ ਜੰਗ ਅੱਜ ਬੱਚਿਆਂ ਨੂੰ ਪੜ੍ਹਾਈ ਜਾਂਦੀ ਆ ਜਿੱਥੋਂ ਅਸੀਂ ਹਾਰੇ ਸਾਂ। ਜਦੋਂ ਅਹਿਮਦ ਸ਼ਾਹ ਅਬਦਾਲੀ ਵਾਪਸ ਜਾਂਦਾ 2200 ਬੱਚੀਆਂ ਹਿੰਦੂ ਬੱਚੀਆਂ ਪਕੜ ਕੇ ਲੈ ਜਾਂਦਾ ਸੀ। ਪਹਿਲਾਂ ਵੀ ਮੁਹੰਮਦ ਬਿਨ ਕਾਸਿਮ ਲੈ ਜਾਂਦਾ ਰਿਹਾ, ਮਹਿਮੂਦ ਗਦਨ ਵੀ ਲੈ ਜਾਂਦਾ ਰਿਹਾ, ਇਲਾਉਦੀਨ ਖਿਲਜੀ ਲੈ ਜਾਂਦਾ ਰਿਹਾ ਤੇ ਗਦਨੀ ਦੇ ਬਾਜ਼ਾਰਾਂ ਵਿੱਚ ਵੇਚਿਆ ਜਾਂਦਾ। ਗੁਰੂ ਕੇ ਸਿੰਘਾਂ ਨੂੰ ਪਤਾ ਲੱਗਦਾ ਜੱਸਾ ਸਿੰਘ ਆਲੂਵਾਲੀਆ, ਚੜਤ ਸਿੰਘ ਸ਼ੁਕਰ ਚੱਕੀਆ, ਉਹਨਾਂ 2200 ਬੱਚੀਆਂ ਨੂੰ ਛਡਾਉਂਦੇ ਆ ਜੀ, ਛਡਾ ਕੇ ਉਹਨਾਂ ਦੇ ਘਰੋਂ ਘਰੀ ਪਹੁੰਚਾਉਂਦੇ ਆ। ਮੈਂ ਇਤਿਹਾਸ ਦਾ ਇੱਕ ਵਾਕਾ ਸਾਂਝਾ ਕਰਾਂ ਤੁਹਾਡੇ ਨਾਲ। ਜਦੋਂ ਦੀ ਆਪਾਂ ਗੱਲ ਕਰ ਰਹੇ ਹਾਂ, ਅਕਾਲ ਤਖ਼ਤ ਸਾਹਿਬ ਤੇ ਇੱਕ ਦੀਵਾਨ ਸੱਜਿਆ। ਕਿਹੜੀ ਜਗ੍ਹਾ ਤੇ ਜੀ? ਸ੍ਰੀ ਅਕਾਲ ਤਖ਼ਤ ਸਾਹਿਬ ਤੇ। ਉੱਥੇ ਬੈਠੇ ਆ ਸਰਦਾਰ ਸਰਦਾਰ ਜੱਸਾ ਸਿੰਘ ਆਲੂਵਾਲੀਆ, ਜੱਸਾ ਸਿੰਘ ਰਾਮਗੜੀਆ, ਹਰੀ ਸਿੰਘ ਭੰਗੀ, ਚੜਤ ਸਿੰਘ ਸ਼ੁਕਰ ਚੱਕੀਆ। ਉੱਥੇ ਇੱਕ ਬ੍ਰਾਹਮਣ ਆਇਆ ਰੋਂਦਾ ਤੇ ਕੁਰਲਾਉਂਦਾ, ਆ ਕੇ ਕਹਿੰਦਾ ਕਸੂਰ ਦੇ ਹਾਕਮ ਉਸਮਾਨ ਖਾਨ ਨੇ ਮੇਰੀ ਬ੍ਰਾਹਮਣੀ ਖੋਹ ਲਈ ਆ। ਮੈਂ ਥਾਂ ਥਾਂ ਤੇ ਗਿਆ, ਮਰਹੱਟਿਆਂ ਕੋਲ ਜਗ੍ਹਾ ਜਗ੍ਹਾ ਤੇ ਗਿਆ ਕਿ ਮੇਰੀ ਬ੍ਰਾਹਮਣੀ ਵਾਪਸ ਕਰਾਈ ਜਾਵੇ, ਪਰ ਕਿਸੇ ਨੇ ਮੇਰੀ ਬਾਂਹ ਨਹੀਂ ਫੜੀ। ਆਖਿਰਕਾਰ ਮੈਂ ਹਾਰ ਕੇ ਇੱਥੇ ਅਕਾਲ ਤਖ਼ਤ ਸਾਹਿਬ ਤੇ ਫਰਿਆਦੀ ਹੋਇਆ, ਐ ਸਿੰਘੋ ਗੁਰੂ ਕੇ ਸੂਰਬੀਰ ਬਹਾਦਰੋ, ਮੇਰੀ ਬ੍ਰਾਹਮਣੀ ਮੈਨੂੰ ਛਡਾ ਕੇ ਦਿਓ। ਸੰਗਤ ਜੀ ਸਟੇਜ ਤੋਂ ਗੱਲ ਕਰਨੀ ਸੌਖੀ ਆ, ਪਰ ਜਦੋਂ ਆਪਾਂ ਉਦੋਂ ਦੇ ਹਾਲਾਤ ਵੇਖਦੇ ਹਾਂ ਨਾ, ਉਸ ਸਮੇਂ ਦੇ ਅੱਜ ਦੇ ਨਹੀਂ। ਸਿੰਘ ਕਹਿੰਦੇ ਆ ਕਿ ਇਹ ਫਰਿਆਦੀ ਹੋ ਕੇ ਆਇਆ, ਪਰ ਜਿਸ ਹਾਕਮ ਦੀ ਗੱਲ ਕਰਦਾ ਉਸਮਾਨ ਖਾਨ ਦੀ, ਉਹਦੇ ਕੋਲ 12 ਕਿਲੇ ਆ। ਉਦੋਂ ਤਾਕਤ ਕਿਲਿਆਂ ਤੋਂ ਮੰਨੀ ਜਾਂਦੀ ਸੀ ਕਿ ਉਹਦੇ ਕੋਲ 12 ਕਿਲੇ ਆ, ਉਹਦੇ ਕੋਲ ਤੋਪਾਂ ਬੜੀਆਂ, ਉਹਦੇ ਕੋਲ ਘੋੜੇ ਬੜੇ, ਉਹਦੇ ਕੋਲ ਸ਼ਸਤਰ ਬੜੇ, ਪਰ ਸਾਡੇ ਕੋਲ ਉਹਦਾ ਮੁਕਾਬਲਾ ਕਰਨ ਲਈ ਨਾ ਘੋੜੇ ਹੈਗੇ, ਨਾ ਉਹਨੇ ਹਥਿਆਰ, ਨਾ ਤੋਪਾਂ। ਕਰੀਏ ਤੇ ਕਰੀਏ ਕਿ
सिंह दुबदा विच पै गया कि बाणी कहिंदी है जो शरण आवै तिस कंठ लावै। ए बिरद स्वामी संधा मेरे मालक दा इह सुभा है जिहड़ा भी कोई शरण आया उहनूं गल ना लाउणा, पर जिहदी गल करदा उहदे कोल किले बड़े आ, तोपां बड़ियां। संगत जी उस समय सिंह सलाह करदे आ कि हुण आपां गल विच पाईए पल्ला। गुरु ग्रंथ साहिब जी दे सन्मुख अकाल तख्त साहिब दे करिए अरदास कि लईए हुक्मनामा, जो हुक्म गुरु ग्रंथ साहिब जी करनगे ओहदे अनुसार कारवाई होवेगी कि इहदी मदद करनी है कि नहीं करनी। जदों दी आपां गल कर रहे हां वड्डे घल्लूघारे दे समय संगत जी, उस तो पहला गल विच पाया गया पल्ला, अरदास कीती गई। प्राचीन पंथ प्रकाश भाई रतन सिंह भंगू ने वह वचन संभाल के रखे। सिख अरदास करदे आ तू गुरु ग्रंथ साहिब सच्ची है दे। गुरु ग्रंथ साहिब जी तुसी सच्चे हो, हाजर नाजर हो, प्रतख हो। सिख संगत को वाक सुभ दे, सारी सिख संगत नूं वाक दिओ, हुक्मनामा दिओ, असीं नूं की करना चाहीदा। चक पत्रे जब ग्रंथ को देखा, जदों रुमाला हटा के गुरु ग्रंथ साहिब महाराज दे दर्शन कीते, बसंत वार को आयो लेखा, बसंत दी वार दा हुक्मनामा आया। हुक्मनामा सी जी पंजे बद्दे महाबली कर सच्चा ढोवा, अपने चरण जपायन विच दई खड़ोआ, रोग सोग सब मिट गए नित नवा नरोआ, दिन रहन नाम ध्याईंदा फिर पाए न मोआ, जिस ते उपजिया नानका सोई फिर होवा। जदों सिंघां ने हुक्मनामा सुनिया कि एक उस्मान खान दी की गल, गुरु ग्रंथ साहिब जी कहंदे आ कि पंजे बद्दे महाबली, हुण गुरु ग्रंथ साहिब जी ने हुक्मनामा दे दिता हुणे चढ़ाई करो। सिंह कहंदे दई गुरु ग्रंथ आवाज, सोई करो गो हमरो काज। हुण गुरु ग्रंथ साहिब जी साडे कारज सवारनगे। उसे वेले हमला होया कसूर ते, उस्मान खान नूं जाके मौत दे घाट उतारिया, मार दिता। ब्राह्मण नूं उहदी ब्राह्मणी छड़ा के अकाल तख्त साहिब ते लियांदी गई। सरदार जस्सा सिंह रामगढ़िया कुछ मोहरां कढ़दे ने अपने कोलों, ते ब्राह्मण नूं ब्राह्मणी देण तों पहलां कहिंदे आ कि कोई बच्ची अपने पिता दे घरों खाली हथ नहीं जांदी। कारण की आ, संगत जी अबदाली दियां 2200 कैद कीतियां बच्चियां छड़ा दित्तियां, किसी ने उहदा राह नहीं रोकिया। गुरु दे सिंघां तों हिंदू वीरां नूं सदके जाना चाहीदा कि उस समय दे विच जेकर रखवाली कीती, सिक्योरिटी कीती, बच्चियां नूं घरों घरी पहुंचाया, ਉਹ ਸਨ ਗੁਰੂ ਦੇ ਸਿੰਘ। ਪਰ ਮਾਫ ਕਰਨਾ, ਜਿਵੇਂ ਵੀਰ ਦਾ ਦਰਦ ਫੁੱਟ ਕੇ ਬਾਹਰ ਆਇਆ, ਮੇਰਾ ਵੀ ਕਈ ਵਾਰੀ ਆ ਜਾਂਦਾ। ਜਿਨ੍ਹਾਂ ਸਿੰਘਾਂ ਨੇ ਇਹਨਾਂ ਦੀਆਂ ਬਹੂ ਬੇਟੀਆਂ ਛਡਾ ਕੇ ਹਵਾਲੇ ਕੀਤੀਆਂ ਸਨ, ਅੱਜ ਉਹਨਾਂ ਬਾਰੇ ਇੱਕ ਪੰਜਾਬੀ ਦੇ ਗਾਇਕਾਂ ਕੋਲੋਂ ਗੀਤ ਗਵਾਏ ਜਾਂਦੇ ਆ। ਉਹਨਾਂ ਦੀ ਸ਼ਾਨ ਦੇ ਖਿਲਾਫ, ਉਹਨਾਂ ਦਾ ਸਤਿਕਾਰ ਘਟਾਉਣ ਲਈ ਕੀ ਗਵਾਇਆ ਜਾਂਦਾ ਕਿ ਆਗੇ ਪੱਗਾਂ ਪੋਚਣੀਆਂ ਵਾਲੇ ਤੂੰ ਬਚ ਕੇ ਰਹੀ ਅੰਗਲੇ ਦੁਪੱਟੇ ਵਾਲੀਏ। ਇਹ ਸਾਡੇ ਪੰਜਾਬੀ ਦੇ ਗਾਇਕ ਗਾਉਂਦੇ ਆ, ਪੱਗਾਂ ਪੋਚਣੀਆਂ ਵਾਲੇ ਤੇ ਤੁਹਾਡੀਆਂ ਬੱਚੀਆਂ ਛਡਾ ਕੇ ਹਿਫਾਜ਼ਤ ਨਾਲ ਘਰਾਂ ਵਿੱਚ ਪਹੁੰਚਾਉਂਦੇ ਸਨ ਕਿ ਤੁਸੀਂ ਗਾਣੇ ਗਾ ਰਹੇ ਹੋ ਕਿ ਇਹਨਾਂ ਤੋਂ ਬਚ ਕੇ ਰਹੋ। ਉਹਨਾਂ ਦੇ ਕਰੈਕਟਰ ਤੇ ਦੂਸ਼ਣ ਲਾਉਣ ਦਾ ਯਤਨ ਕੀਤਾ ਜਾ ਰਿਹਾ। ਖੈਰ ਸੰਗਤ ਜੀ ਵੱਡਾ ਘੱਲੂਘਾਰਾ, ਜਦੋਂ
अहमद शाह अब्दाली नूं हलका कर दिता गया, 2200 बच्चियां नूं छुड़ा दिता गया, ये चला गया लाहौर। लाहौर दे विच इन्हां ने पुछिया कि इन्हां नूं ताकत कित्थों मिलदी आ। उस समय साढ़े अपने कुछ गदार लोग जिन्हां ने सिखी बाणा पहनिया होया, जिन्हां विच जंडियाले दा रहण वाला आकल दास, इहदा सुइया है, इहदा गुप्तचर है, इहदा टाउट है, संगत जी इसने सारी मुकबरी कीती आकल दास ने। सन 1761 अक्तूबर महीना हरिमंदर साहब सारा सिख पंथ इकट्ठा होया, दिवाली का दिहाड़ा मनाउण लई, बंदी छोड़ मनाउण लई विचार कीती कि ये जिहड़े ताउट ने इन्हां नूं पहलां मारिया जावे, खत्म कीता जावे, सारे भेद जाके दसदे आ। सिंघां ने इधरों चढ़ाई कर दित्ती जी जंडियाले नूं सोधण लई आकल दास नूं। आकल दास ने गुप्तचर अपने अहमद शाह अब्दाली वल भेज दिते। अहमद शाह अब्दाली जहाद का नारा लाउंदा। जहाद का नारा की हुंदा? जदों इस्लाम नूं कहिंदे खतरा है, सारा अफगानिस्तान का इलाका, पाकिस्तान का इलाका, यह सारे गाजी लोग कट्ठे हो जाते हैं ते चढ़ाई कर देंगे। इधरों सिंघां नूं भी पता लग जांदा कि अब्दाली जिहड़ा चढ़ के आ रहा, जंडियाले नूं छड़ के ये सिंघ अगे चले जांदे, ब्यासा पार कर जांदे। ब्यासा पार करन तों बाद पहुंचदे आ जी ओह पिंड जिहदा नां है कुप ते रोहिड़ा। ये मलेरकोटले दे लागे दो पिंड पैंदे आ। सिंघां नूं इत्थे मुकाबला करना पैंदा भीखण खां नाल। भीखण खां कौन है? मलेरकोटले दा नवाब। जैन खां नाल, जैन खां कौन है? सरहंद दा नवाब जिहड़ा उन्हें अब्दाली ने कायम कीता। जैन खां, भीखण खां ते इधरों अहमद शाह अब्दाली दी फौज। साड़ी संगत जी उदों गिनती करीबन 35,000 तो लैके 45,000 सिंह सिंघणियां, बच्चे, भचंगी, बजुर्ग उत्थे इकट्ठे होए सन। हुण हर पासे तो हमला हो गया। 5 फरवरी का दिहाड़ा सी, सवेर तो लैके लड़ाई शुरू हो गई आ, जंग शुरू हो गया। भाई रतन सिंह भंगू प्राचीन पंथ प्रकाश में लिखते आ कि सिंघां दी कोई तैयारी नहीं सी। सिंह सोचते सन कि असीं बच्चियां नूं, बीबियां नूं किसी हिफाजत वाली थां ते रख के फिर इन्हां नाल मुकाबला करांगे, पर हुण नाल बच्चे भी ने, नाल बजुर्ग भी ने, नाल भैणां भी ने। सिंघां ने फिर एक जिहड़ा मुकाबले दा उत्थे रूप बनाया जी, उह भाई रतन सिंह भंगू कहिंदे आ कुकड़ी वाला है। उन्होंने एक कुकड़ी की उदाहरण दिती है, जिवें कुकड़ी खंभ खिलार के अपने बच्चों नूं सिक्योर करदी है, इवें सिंघां ने विच भैणां, बजुर्ग ते बच्चे ते साइडां दे उपर सिंघां ने एक कह लईए मनुखी चेन, मनुखी जंजीर बना ली है। मैं समझदा हाँ इतिहास विच ये दूजी वार बनी, पहली बार बनी सी जदों चमकौर दी जंग तो पहला, जदों गुरु गोबिंद सिंह महाराज जी छड़दे आनंदपुर साहब का किला ते सारे ये मुसलमान हमला कर देंदे ने, पहाड़ी हमला कर देंदे ने। उस समय भी अल्लाह जार खां जो भी लिखते आ कि सतगुर के गिरद सीनों की दीवार खींच ली। गुरु गोबिंद सिंह जी की सिक्योरिटी लई सिंघां ने एक दवार बनाई है, कोई कंक्रीट दी नहीं है, सिंघां ने अपने शरीरां दी सिक्योरिटी करन लई। सतगुरु के गिरद सीनों की दीवार खींच ली, 100 बार गिर गई तो 100 बार खींच ली। जिहड़े दुश्मनियां तोड़न का यतन करदे आ ते गुरु दे सिंह फिर उस मनुखां दी चेन नूं बना लैंदे आ,
ਅੱਜ ਵੀ ਮਲੇਰਕੋਟਲੇ ਦੇ ਉਹਨਾਂ ਪਿੰਡਾਂ ਵਿੱਚ ਕੋਪਰ ਹੀੜੇ ਵਿੱਚ ਸਿੰਘਾਂ ਨੇ ਇਹ ਚੇਨ ਬਣਾਈ, ਮਨੁੱਖੀ ਜੰਜੀਰ ਬਣਾਈ, ਲੜਦੇ ਜਾ ਰਹੇ ਨੇ, ਤੁਰਦੇ ਜਾ ਰਹੇ ਨੇ, ਲੜਦੇ ਜਾ ਰਹੇ ਨੇ, ਖਤਮ ਹੋ ਰਹੇ ਨੇ। ਸੰਗਤ ਜੀ ਲਗਾਤਾਰ 14 ਘੰਟੇ ਜੰਗ ਚੱਲੀ ਆ, ਕਹਿ ਦੇਣਾ ਸੌਖਾ। ਜਿਹੜੇ ਤੁਹਾਡੇ ਵਿੱਚ ਕੁਝ ਵੀਰ ਭੈਣਾਂ ਬੈਠੇ ਹੋਣ ਜਿਹਨਾਂ ਨੂੰ ਗੱਤਕਾ ਆਉਂਦਾ, ਕੋਈ 5-7 ਮਿੰਟ ਗੱਤਕਾ ਖੇਡੀਏ ਨਾ ਤੇ ਸਰੀਰ ਜਵਾਬ ਦੇ ਜਾਂਦਾ, ਸਾਹ ਚੜ ਜਾਂਦਾ। 14 ਘੰਟੇ ਲਗਾਤਾਰ ਸਿੰਘ ਲੜਦੇ ਜਾ ਰਹੇ ਨੇ, ਅੱਗੇ ਵੱਧਦੇ ਜਾ ਰਹੇ ਨੇ। ਇੱਕੋ ਦਿਨ ਦੇ ਵਿੱਚ ਸਾਡੀ ਕੌਮ ਦੇ 35,000 ਸਿੰਘ, ਸਿੰਘਣੀਆਂ, ਬੱਚੇ, ਭਚੰਗੀ ਸ਼ਹੀਦ ਹੋ ਜਾਣੇ, ਜਿਹਨੂੰ ਕੌਮ ਨੇ ਨਾਮ ਦਿੱਤਾ ਵੱਡਾ ਘੱਲੂਘਾਰਾ। ਏਡੀ ਵੱਡੀ ਪੱਧਰ ਦੇ ਉੱਪਰ ਕਤਲੇਆਮ ਹੋਇਆ, ਸਿੰਘ ਮਾਰੇ ਗਏ। ਅਗਲੇ ਪਾਸੇ ਲੜਦਿਆਂ ਲੜਦਿਆਂ ਜਦੋਂ ਸਿੰਘ ਪਹੁੰਚੇ ਕੁਤਬਾ ਤੇ ਬਾਹਮਣੀ, ਦੋ ਪਿੰਡ ਪੈਂਦੇ, ਸੋਚਿਆ ਕਿ ਇੱਥੇ ਸਾਡੀ ਸਿਕਿਉਰਿਟੀ ਹੋਵੇਗੀ ਕਿ ਲੋਕੀ ਸ਼ਾਇਦ ਬੱਚਿਆਂ ਵਾਸਤੇ, ਬੀਬੀਆਂ ਲਈ ਦਰਵਾਜ਼ੇ ਖੋਲ੍ਹ ਦੇਣ। ਪਰ ਨਹੀਂ, ਉਹਨਾਂ ਨੇ ਵੀ ਅੱਗੋਂ ਸਿੰਘਾਂ ਨੂੰ ਹੱਥ ਵਿਖਾਏ। ਆਖਿਰਕਾਰ ਸਿੰਘ ਲੜਦਿਆਂ ਲੜਦਿਆਂ ਪਹੁੰਚੇ ਹਠੂਰ, ਮਾਲਵੇ ਦੇ ਵਿੱਚ ਪਿੰਡ ਪੈਂਦਾ। ਇੱਥੇ ਇੱਕ ਢਾਬ ਹੈ ਪਾਣੀ ਦੀ, ਸਿੰਘ ਵੀ ਥੱਕ ਚੁੱਕੇ ਆ, ਅਬਦਾਲੀ ਦੀ ਫੌਜ ਵੀ ਥੱਕ ਚੁੱਕੀ ਆ। ਉਸ ਪਾਣੀ ਦੀ ਢਾਬ ਤੇ ਦੋਨੋਂ ਸਾਈਡਾਂ ਤੋਂ ਇੱਕ ਪਾਸੇ ਅਬਦਾਲੀ ਦੀ ਫੌਜ ਪਾਣੀ ਪੀ ਰਹੀ ਹੈ, ਇੱਕ ਪਾਸੇ ਸਿੰਘ ਪਾਣੀ ਪੀ ਰਹੇ ਆ। ਉਥੋਂ ਅਹਿਮਦ ਸ਼ਾਹ ਅਬਦਾਲੀ ਤੇ ਉਹਦੇ ਜਰਨੈਲ ਭੀਖਣ ਖਾਂ, ਜੈਨ ਖਾਂ, ਇਹ ਸਾਰੇ ਵਾਪਸ ਆ ਜਾਂਦੇ ਆ, ਸਿੰਘ ਅੱਗੇ ਚਲੇ ਜਾਂਦੇ ਆ। ਕਿਉਂਕਿ ਇੱਕ ਦਿਨ ਦੇ ਵਿੱਚ ਏਡਾ ਵੱਡਾ ਨੁਕਸਾਨ ਹੋਇਆ ਸੀ, ਇਸ ਕਰਕੇ ਇਸ ਨੂੰ ਕੌਮ ਨੇ ਨਾਮ ਦਿੱਤਾ ਵੱਡਾ ਘੱਲੂਘਾਰਾ। ਸਾ ਸੰਗਤ, ਮਕਾਉਣ ਵਾਲਿਆਂ ਨੇ ਬਥੇਰਾ ਯਤਨ ਕੀਤਾ। ਉਸ ਤੋਂ ਬਾਅਦ ਗੁਰਮੁਖਾਂ ਨੇ ਦੱਸਿਆ ਵੀ ਭਾਈ ਗੁਰਨਿਸ਼ਾਨ ਸਿੰਘ ਹੋਣਾ ਨੇ ਕਿਸ ਭਰਾਵਾਂ ਦੀ ਜੰਗ ਹੋਈ ਆ, ਅੱਜ ਉਹ ਵੀ ਦਿਹਾੜਾ ਮਨਾਇਆ ਜਾ ਰਿਹਾ। ਮਹਾਰਾਜਾ ਰਣਜੀਤ ਸਿੰਘ ਦਾ ਰਾਜ ਡੋਗਰਿਆਂ ਦੀ ਗਦਾਰੀ ਕਰਕੇ, ਨਮਕ ਹਰਾਮੀ ਕਰਕੇ ਜਾਂਦਾ ਰਿਹਾ। ਅੱਜ ਅਸੀਂ ਸੁਪਨੇ ਲੈਂਦੇ ਹਾਂ ਤੇ ਲੈਣੇ ਵੀ ਚਾਹੀਦੇ ਆ, ਕਿਉਂਕਿ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਕਿੱਡਾ ਸੀ ਸੁਣਿਓ ਜੀ। ਮਹਾਬਲੀ ਰਣਜੀਤ ਸਿੰਘ ਹੋਇਆ ਪੈਦਾ, ਨਾਲ ਜ਼ੋਰ ਦੇ ਮੁਲਕ ਹਿਲਾਏ ਗਿਆ, ਮੁਲਤਾਨ, ਕਸ਼ਮੀਰ, ਪਸ਼ੌਰ, ਚੰਬਾ, ਜੰਮੂ, ਕਾਂਗੜਾ, ਕੋਟ ਨਵਾਏ ਗਿਆ, ਹੋਰ ਦੇਸ਼ ਲਦਾਖ ਤੇ ਚੀਨ ਤੋੜੀ, ਸਿੱਕਾ ਆਪਣੇ ਨਾਮ ਦਾ ਚਲਾਏ ਗਿਆ, ਸ਼ਾਹ ਮੁਹੰਮਦ ਜਾਨ 50 ਵਰਸਾ, ਹੱਸ਼ਾ ਰੱਜ ਕੇ ਰਾਜ ਕਮਾਏ ਗਿਆ। 50 ਸਾਲ ਰਾਜ ਕੀਤਾ ਤੇ ਏਡਾ ਵੱਡਾ ਰਾਜ ਸੀ, ਉਹਨੂੰ ਰਾਜ ਨੂੰ ਸੰਭਾਲਣ ਲਈ 4 ਭਾਗਾਂ ਵਿੱਚ ਵੰਡਿਆ। ਕਿਹੜਾ ਕਿਹੜਾ ਜੀ? ਸੂਬਾ ਮੁਲਤਾਨ ਸਾਡੇ ਵਿੱਚ ਨਹੀਂ ਰਿਹਾ, ਸੂਬਾ ਕਸ਼ਮੀਰ ਸਾਡੇ ਵਿੱਚ ਨਹੀਂ ਰਿਹਾ, ਸੂਬਾ ਲਾਹੌਰ ਸਾਡੇ ਵਿੱਚ ਨਹੀਂ ਰਿਹਾ, ਸੂਬਾ ਪਿਸ਼ਾਵਰ ਸਾਡੇ ਵਿੱਚ ਨਹੀਂ ਰਿਹਾ। ਕਿੰਨਾ ਕੁ ਪਾਰਟ ਰਹਿ ਗਿਆ ਪੰਜਾਬ ਦਾ? ਆ ਹਰਿਆਣਾ ਵੀ ਸਾਡੇ ਵਿੱਚ ਹੁੰਦਾ ਸੀ, ਹਿਮਾਚਲ ਵੀ ਸਾਡੇ ਵਿੱਚ ਹੁੰਦਾ ਸੀ। ਡੋਗਰਿਆਂ ਨੇ ਗਦਾਰੀ ਕੀਤੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਜਾਂਦਾ ਰਿਹਾ। ਸਭਰਾਵਾਂ ਦੀ ਜੰਗ, ਅੰਗਰੇਜ਼ ਚੜ ਕੇ ਆਏ ਤੇ ਸੰਗਤ ਦੀ ਕਿੱਡੀ ਬਹਾਦਰੀ ਨਾਲ, ਸੂਰਬੀਰਤਾ ਨਾਲ ਸ਼ਾਮ ਸਿੰਘ ਅਟਾਰੀ ਦੀ ਅਗਵਾਈ ਵਿੱਚ ਉਹ ਜੰਗ ਲੜੀ ਜਾਂਦੀ ਆ। ਸ਼ਾਹ ਮੁਹੰਮਦ ਭਾਵੇਂ ਮੁਸਲਮਾਨ ਆ, ਪਰ ਉਹਨੇ ਜਿਹੜਾ ਜੰਗਨਾਮਾ ਲਿਖਿਆ ਉਹਦੇ ਵਿੱਚ ਸਿੰਘਾਂ ਦੀ ਤਾਰੀਫ ਕਰਦਾ, ਕਹਿੰਦਾ ਆਈਆਂ ਪਲਟਣਾ ਬੀੜ ਕੇ ਤੋਪਖਾਨੇ, ਅੱਗੋਂ ਸਿੰਘਾਂ ਨੇ ਪਾਸੜੇ ਮੋੜ ਸੁੱਟੇ, ਮੇਵਾ ਸਿੰਘ ਤੇ ਮਾਖੇ ਖਾਂ ਹੋਏ ਸਿੱਧੇ ਹੱਲੇ, 3 ਫਰੰਗੀ ਦੇ ਤੋੜ ਸੁੱਟੇ, ਸ਼ਾਹ ਮੁਹੰਮਦ ਸਿੰਘਾਂ ਨੇ ਗੋਰਿਆਂ ਦੇ ਵਾਂਗ ਨਿੰਬੂ ਵਾਲੋ ਨਿਚੋੜ ਸੁੱਟੇ। ਜਿਵੇਂ ਨਿੰਬੂ ਨਿਚੋੜੀ ਦਾ ਹੈ, ਇਵੇਂ ਗੋਰਿਆਂ ਦਾ ਲਹੂ ਨਿਚੋੜ ਦਿੱਤਾ।
ਸਭਰਾਵਾਂ ਦੀ ਜੰਗ ਜਿੱਤੀ ਜਾਣੀ ਸੀ ਪਰ ਗਦਾਰ ਪੈਦਾ ਹੁੰਦੇ ਕੌਮ ਦੇ ਵਿੱਚ ਉਹਨਾਂ ਗਦਾਰਾਂ ਦੇ ਕਰਕੇ ਸ਼ਾਹ ਮੁਹੰਮਦ ਨੂੰ ਵੀ ਕਹਿਣਾ ਪਿਆ। ਸ਼ਾਹ ਮੁਹੰਮਦ ਦਾ ਇੱਕ ਸਰਕਾਰ ਵਜੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸੱਜੀ ਅਗਵਾਈ ਤੋਂ ਬਗੈਰ ਡੋਗਰਿਆਂ ਦੀ ਗਦਾਰੀ ਕਰਕੇ ਸਭਰਾਵਾਂ ਦੀ ਜੰਗ ਹਾਰੀ ਗਈ। ਅੱਜ ਪ੍ਰਣਾਮ ਹੈ ਜੀ ਉਹਨਾਂ ਸੂਰਬੀਰ ਬਹਾਦਰ ਯੋਧਿਆਂ ਨੂੰ ਜਿਨ੍ਹਾਂ ਨੇ ਸਭਰਾਵਾਂ ਦੀ ਜੰਗ ਵਿੱਚ, ਜਿਨ੍ਹਾਂ ਨੇ ਵੱਡੇ ਘੱਲੂਘਾਰੇ ਵਿੱਚ 35,000 ਸਿੰਘ ਸਿੰਘਣੀਆਂ ਸ਼ਹੀਦ ਹੋਏ। ਤੇ ਤੁਹਾਡੇ ਤੇ ਵੀ ਮਾਣ ਹੈ ਕਿ ਤੁਸੀਂ ਆਪਣੇ ਬਜ਼ੁਰਗਾਂ ਨੂੰ ਯਾਦ ਕਰ ਰਹੇ ਹੋ। ਜ਼ਰੂਰੀ ਹੈ ਜੀ ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਣ, ਇਹ ਜਦੋਂ ਆਪਾਂ ਪਿਓ ਦਾਦੇ ਦੀਆਂ ਕਥਾ ਕਹਾਣੀਆਂ ਸੁਣਦੇ ਹਾਂ ਨਾ, ਫਿਰ ਪੁੱਤਰਾਂ ਤੋਂ ਸਪੁੱਤਰ ਬਣ ਜਾਈਦਾ, ਮਨ ਵਿੱਚ ਚਾਅ ਪੈਦਾ ਹੁੰਦਾ। ਮੈਂ ਘਟਨਾ ਸੁਣਾਵਾਂ, ਗੋਆ ਦੇ ਵਿੱਚ, ਭਾਰਤ ਦੇ ਅੰਦਰ ਇੱਕ ਸ਼ਹਿਰ ਪੈਂਦਾ ਗੋਆ, ਉੱਥੇ ਮੈਨੂੰ ਪ੍ਰਚਾਰ ਲਈ ਬੁਲਾਇਆ ਕਥਾ ਲਈ। ਜਦੋਂ ਮੈਂ ਗਿਆ ਤੇ ਸ਼ਾਮ ਨੂੰ ਕਥਾ ਹੁੰਦੀ ਸੀ, ਗੋਆ ਦੀ ਸਾਰੀ ਸੰਗਤ ਆਉਂਦੀ। ਮੈਂ ਉਹਨਾਂ ਨੂੰ ਕਿਹਾ ਕਿ ਇਸ ਤਰ੍ਹਾਂ ਕਰੋ ਕਿ ਮੈਂ ਟਾਈਮ ਤੇ ਕੱਢਿਆ ਹੀ ਹੈ, ਤੁਸੀਂ ਬੱਚਿਆਂ ਨੂੰ ਬੁਲਾਇਆ ਕਰੋ, ਉਹਨਾਂ ਦੀ ਵੀ ਕਲਾਸ ਲਾਇਆ ਕਰੀਏ, ਜਿਵੇਂ ਇੱਥੇ ਵੀ ਬੱਚਿਆਂ ਨੂੰ ਗੁਰਬਾਣੀ ਦੀ ਸੰਥਿਆ, ਭਾਈ ਗੁਰਨਿਸ਼ਾਨ ਸਿੰਘ, ਵੀਰ ਚਮਕੌਰ ਸਿੰਘ ਸਭਰਾ, ਕੁਲਵਿੰਦਰ ਸਿੰਘ, ਇਹ ਸਾਰੇ ਵੀਰ ਦੇ ਰਹੇ ਆ, ਪੰਜਾਬੀ ਦੀਆਂ ਕਲਾਸਾਂ ਲੱਗ ਰਹੀਆਂ।